ਗੁਰੂ ਵਾਹੇ ਗੁਰੂ ਜੀ, ਧੰਨ ਗੁਰੂ ਗਰੀਬ ਨਿਵਾਸ, ਗਰੀਬ ਨਿਵਾਸ, ਕਿਆ ਜਾਣਾ ਕਿਬ ਮਰੇਂਗੇ, ਕੈਸਾ ਮਰਨਾ ਹੋਏ। ਕਿਆ ਜਾਣਾ ਕਿਬ ਮਰੇਂਗੇ, ਕੈਸਾ ਮਰਨਾ ਹੋਏ। ਜੇਕਰ ਸਾਹਿਬ ਮਨੋ ਨਾ ਵਿਸਰੈ, ਜੇਕਰ ਸਾਹਿਬ ਮਨੋ ਨਾ ਵਿਸਰੈ ਤਾਂ ਸਹਿਲਾ ਮਰਨਾ ਹੋਏ। ਜਲ ਕੀ ਪੀਤ ਪਵਨ ਕਾ ਥੰਬਾ, ਜਲ ਕੀ ਪੀਤ ਪਵਨ ਕਾ ਥੰਬਾ, ਰਕਤ ਬੂੰਦ ਕਾ ਗਾਰਾ। ਆੜ ਮਾਸ ਨਾੜੀ ਕੋ ਪਿੰਜਰ ਪੰਖੀ ਵਸੈ ਵਿਚਾਰਾ, ਕਿਆ ਮੇਰਾ ਕਿਆ ਤੇਰਾ ਪ੍ਰਾਣੀ, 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 ਕਿਆ ਮੇਰਾ ਕਿਆ ਮੇਰਾ ਕਿਆ ਤੇਰਾ ਪ੍ਰਣ, ਕਿਆ ਮੇਰਾ ਕਿਆ ਤੇਰਾ, ਕਿਆ ਮੇਰਾ ਕਿਆ ਤੇਰਾ ਪ੍ਰਾਣੀ, ਕਿਆ ਮੇਰਾ ਕਿਆ ਤੇਰਾ, ਕਿਆ ਮੇਰਾ ਕਿਆ ਤੇਰਾ ਪ੍ਰਣ, ਕਿਆ ਮੇਰਾ ਕਿਆ ਤੇਰਾ, ਕਿਆ ਮੇਰਾ ਕਿਆ ਤੇਰਾ ਪ੍ਰਣ, ਕਿਆ ਮੇਰਾ ਕਿਆ ਤੇਰਾ, ਕਿਆ ਮੇਰਾ ਕਿਆ ਤੇਰਾ ਪ੍ਰਣ, ਕਿਆ ਮੇਰਾ ਕਿਆ ਤੇਰਾ, ਕਿਆ ਮੇਰਾ ਕਿਆ ਤੇਰਾ ਪ੍ਰਣ, ਕਿਆ ਮੇਰਾ ਕਿਆ ਤੇਰਾ। ਜੈਸੇ ਤਰਬਰ ਪੰਖ ਵਸੇਰਾ, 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 ਜੈਸੇ ਤਰਬਰ ਪੰਖ
जैसे तर बर पंख बसेरा, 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 जैसे तर बर पंख बसेरा। मेरा क्या तेरा प्राणी, क्या मेरा क्या तेरा, क्या मेरा क्या तेरा प्राणी, क्या मेरा क्या तेरा, क्या मेरा क्या तेरा प्राणी, क्या मेरा क्या तेरा, क्या मेरा क्या तेरा प्राणी, क्या मेरा क्या तेरा, क्या मेरा क्या तेरा प्राणी, क्या मेरा क्या तेरा, क्या मेरा क्या तेरा प्राणी, क्या मेरा क्या तेरा। जल की पीत पवन का थंबा, रक्त बूंद का गारा, हाड़ मास नाड़ी को पिंजर पंखी वसे बेचारा, प्राणी क्या मेरा क्या तेरा, जैसे तरबर पंख बसेरा रहा। रखो कंध उसारो नीवा, रखो कंध उसारो नीवा, साढ़े तीन हाथ तेरी सीवा, रखो कंध सारो नीवा, साढ़े तीन हाथ तेरी सीवा, बंके बाल पाग सिर डेरी, एहो तन होए गो पसम की ढेरी, ऊचे मंदर सुंदर नारी, हाँ ऊचे मंदर सुंदर नारी, राम नाम बिन बाजी हारी, बाजी हार जावेगा, हर के नाम तो बिना जी बाजी हार जावेगा, हर के नाम तो बिना बाजी हार जावेगा, हर के नाम तो बिना बाजी हार जावेगा, नाम तो बिना बाजी हार जावे, हर के नाम तो बिना बाजी हार जावे, हार जावेगा जी हर के नाम तो बिना, बाजी हार जावेगा जी हर के नाम तो बिना, बाजी हार जावेगा
ਕਰਕੇ ਨਾਮ ਤੋਂ ਬਿਨਾ ਬਾਜੀ ਹਾਰ ਜਾਵੇਗਾ ਹਰ ਕੇ ਨਾਮ ਤੋਂ ਬਿਨਾ ਬਾਜੀ ਹਾਰ ਜਾਵੇਗਾ ਹਰ ਕੇ ਨਾਮ ਤੋਂ ਬਿਨਾ ਬਾਜੀ ਹਾਰ ਜਾਵੇਗਾ ਹਰ ਕੇ ਨਾਮ ਤੋਂ ਬਿਨਾ ਹਰ ਕੇ ਨਾਮ ਤੋਂ ਬਿਨਾ ਬਾਜੀ ਹਾਰ ਜਾਵੇਗਾ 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 ਹਰ ਕੇ ਨਾਮ ਤੋਂ ਬਿਨਾ ਜੀ ਬਾਜੀ ਹਾਰ ਜਾਵੇਗਾ ਹਰ ਕੇ ਨਾਮ ਤੋਂ ਬਿਨਾ ਜੀ ਬਾਜੀ ਹਾਰ ਜਾਵੇਗਾ ਹਰ ਕੇ ਨਾਮ ਤੋਂ ਬਿਨਾ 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 ਬਾਜੀ ਹਾਰ ਜਾਵੇਗਾ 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 ਉਹ ਬਾਜੀ ਹਾਰ ਜਾਵੇਗਾ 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 ਹਰ ਕੇ ਨਾਮ ਤੋਂ ਬਿਨਾ ਬਾਜੀ ਹਾਰ ਜਾਵੇਗਾ ਹਰ ਕੇ ਨਾਮ ਤੋਂ ਬਿਨਾ ਜੀ ਬਾਜੀ ਹਾਰ ਜਾਵੇਗਾ ਹਰ ਕੇ ਨਾਮ ਤੋਂ ਬਿਨਾ ਬਾਜੀ ਹਾਰ ਜਾਵੇਗਾ ਉਹ ਹਰ ਕੇ ਨਾਮ ਤੋਂ ਬਿਨਾ ਬਾਜੀ ਹਾਰ ਜਾਵੇਗਾ ਹਰ ਕੇ ਨਾਮ ਤੋਂ ਬਿਨਾ ਬਾਜੀ ਹਾਰ ਜਾਵੇਗਾ ਹਰ ਕੇ ਨਾਮ ਤੋਂ ਬਿਨਾ ਬਾਜੀ ਹਾਰ ਜਾਵੇਗਾ ਉੱਚੇ ਮੰਦਰ ਸੁੰਦਰ ਨਾਰੀ ਰਾਮ ਨਾਮ ਬਿਨ ਬਾਜੀ ਹਾਰੀ ਮੇਰੀ ਜਾਤ ਕਮੀਨੀ ਪਾਤ ਕਮੀਨੀ ਓਛਾ ਜਨਮ ਹਮਾਰਾ ਤੁਮ ਸ਼ਰਨਾਗਤ ਰਾਜਾ ਰਾਮ ਚੰਦ ਕਹਿ ਰਵਦਾਸ ਚਮਾਰਾ ਕਬੀਰ ਇਹੋ ਧਨ ਜਾਏਗਾ ਕਬਨੇ ਮਾਰਗ ਲਾਏ ਕਹਿ ਸੰਗਤ ਕਰ ਸਾਧਕੀ ਕਹਿ ਹਰ ਕੇ ਗੁਣ ਗਾਏ ਕਬੀਰ ਇਹੋ ਧਨ ਜਾਏਗਾ ਕਬੀਰ ਇਹੋ ਧਨ
ਤਨ ਜਾਏਗਾ ਸਕੋ ਤਲੇ ਹੋ ਬਹੋ ਨਾਂਗੇ ਪਾਵੋ ਤੇ ਗਏ ਨਾਂਗੇ ਪਾਵੋ ਤੇ ਗਏ ਜਿਨਕੇ ਲੱਖ ਕਰੋ ਰਾਣਾ ਰਾਓ ਨਾ ਕੋਰ ਹੈ ਰੰਗ ਨਾ ਤੁੰਗ ਫਕੀਰ ਵਾਰੀ ਆਪੋ ਆਪਣੀ ਕੋਈ ਨਾ ਬੰਧੇ ਤੀਰ ਮਾਲਕ ਜੀ ਦੇ ਚਰਨਾਂ ਵਿੱਚ ਸਭ ਨਾ ਮਰਨਾ ਆਇਆ ਵਿਛੋੜਾ ਸਭ ਨਾ ਹਾ ਪੁੱਛੋ ਜਾਏ ਸਿਆਣਿਆ ਅੱਗੇ ਮਿਲਣ ਕੇ ਨਾ ਦਰ ਕਰਦੇ ਸੇਵਕ ਜਨ ਗਿਆਨੀ ਗੁਰਚਰਨ ਸਿੰਘ ਜੀ ਜੋ ਕੁਝ ਦਿਨ ਪਹਿਲਾਂ ਪਰਿਵਾਰ ਨੂੰ ਸਦੀਵੀ ਵਿਛੋੜਾ ਦੇ ਗਏ ਸਨ ਉਹਨਾਂ ਦੀ ਆਤਮਕ ਸ਼ਾਂਤੀ ਵਾਸਤੇ ਅੰਤਮ ਅਰਦਾਸ ਨੂੰ ਮੁੱਖ ਰੱਖ ਕੇ ਮਾਲਕ ਜੀ ਦੇ ਚਰਨਾਂ ਵਿੱਚ ਆਇਆ ਰਹਿਣਾ ਕਿਸੇ ਨੇ ਵੀ ਨਹੀਂ ਤੁਰ ਸਭ ਨੇ ਜਾਣਾ ਭਾਵੇਂ ਕੋਈ ਲੱਖ ਗਿਆਨ ਦੀਆਂ ਗੱਲਾਂ ਕਰੀ ਜਾਵੇ ਲੱਖ ਪੰਡਾਂ ਬੰਨੀ ਫਿਰੀ ਜਾਵੇ ਆਹ ਵੀ ਮੇਰਾ ਆਹ ਵੀ ਮੇਰਾ ਆਹ ਵੀ ਮੇਰਾ ਨਹੀਂ ਮਹਾਰਾਜ ਕਹਿੰਦੇ ਜਿਹੜਾ ਦੁਨੀਆਂ ਤੇ ਆਇਆ ਉਹਨੇ ਇੱਕ ਨਾ ਇੱਕ ਦਿਨ ਖਤਮ ਹੋ ਜਾਣਾ ਮਹਾਰਾਜ ਕਹਿੰਦੇ ਜੋ ਦਿਸੈ ਜੋ ਉਪਜਿਓ ਸੋ ਵਿਨਸ ਹੈ ਪਰ ਉਹ ਅੱਜ ਕੈ ਕਾਲ ਨਾਨਕ ਹਰ ਗੁਣ ਗਾਏ ਲੈ ਛਾੜ ਸਕਲ ਜੰਜਾਲ ਰਹਿਣਾ ਨਹੀਂ ਤੁਰ ਸਭ ਨੇ ਜਾਣਾ ਜਾਣਾ ਕਦੋਂ ਆ ਜਦੋਂ ਵਾਰੀ ਆ ਗਈ ਜਦੋਂ ਸੱਦ ਪੈਗੀ ਫਿਰ ਜਾਣਾ ਹੀ ਜਾਣਾ ਪੈਂਦਾ ਫਿਰ ਭਾਵੇਂ ਕੋਈ ਅਮੀਰ ਹੋਵੇ ਭਾਵੇਂ ਕੋਈ ਗਰੀਬ ਹੋਵੇ ਭਾਵੇਂ ਕੋਈ ਮਹਿਲਾਂ ਵਿੱਚ ਰਹਿਣ ਵਾਲਾ ਭਾਵੇਂ ਕੋਈ ਕੁੱਲੀਆਂ ਵਿੱਚ ਵਹਿਣ ਵਾਲਾ ਮਹਾਰਾਜ ਇਸੇ ਕਰਕੇ ਕਹਿੰਦੇ ਨੇ ਅੰਤਮ ਅਰਦਾਸ ਵਿੱਚ ਆਇਆ ਕਰ ਮਨ ਵੈਰਾਗੀ ਹੁੰਦਾ ਦੋ ਘੜੀਆਂ ਮੌਤ ਦਾ ਚੇਤਾ ਆ ਜਾਏ ਉਹਨੂੰ ਰੱਬ ਯਾਦ ਆ ਜਾਂਦਾ ਜਿਹਨੂੰ ਮਰਨ ਦਾ ਚੇਤਾ ਉਹਨੂੰ ਰੱਬ ਯਾਦ ਆਉਂਦਾ ਜਿਹੜਾ ਕਹਿੰਦਾ ਆਪਾਂ ਮਰਨਾ ਹੀ ਨਹੀਂ ਭਾਈ ਜਿਹਨੂੰ ਮਰਨਾ ਭੁੱਲ ਗਿਆ ਨਾ ਰੱਬ ਉਹਦੇ ਨੇੜੇ ਵੀ ਨਹੀਂ ਆਖੋ ਸਤਨਾਮ ਇਹ ਮਾਲਕ ਜਾਣਦੇ ਨੇ ਮਰਨਾ ਕਿਵੇਂ ਆ ਕਿਆ ਜਾਣਾ ਕਿਵੇਂ ਮਰੇਂਗੇ ਕੈਸਾ ਮਰਨਾ ਹੋਏ ਆਪਾਂ ਨਹੀਂ ਜਾਣਦੇ ਮਹਾਰਾਜ ਕਹਿੰਦੇ ਨੇ ਜੰਮਣ ਮਰਨਾ ਹੁਕਮ ਹੈ ਭਾਣੇ ਆਵੇ ਜਾਏ ਜੰਮਣਾ ਤੇ ਮਰਨਾ ਇਹ ਮਾਲਕ ਦਾ ਹੁਕਮ ਆ ਭਾਣੇ ਵਿੱਚ ਆਇਆ ਹੁਕਮ ਵਿੱਚ ਆਇਆ ਹੁਕਮ ਵਿੱਚ ਬਹਿਣਾ ਹੁਕਮ ਵਿੱਚ ਜਾਣਾ ਵੀ ਪੈਣਾ ਆਓ ਫਿਰ ਥੋੜਾ ਜਿਹਾ ਸਮਾਂ ਮਾਲਕ ਜੀ ਦੇ ਚਰਨਾਂ ਵਿੱਚ ਸਜਣ ਦੀ ਕਿਰਪਾਲਤਾ ਕਰੋ ਪੂਰਾ ਪੂਰਾ ਲਾਹਾ ਲਈਏ ਸਰਦਾਰ ਗੁਰਚਰਨ ਸਿੰਘ ਜੀ ਫਾਨੀ ਸੰਸਾਰ ਨੂੰ ਸਦਾ ਲਈ ਅਲਵਿਦਾ ਕਹਿ ਕੇ ਤੁਰ ਗਏ ਨੇ ਤੁਰ ਸਭ ਨੇ ਜਾਣਾ ਜਦੋਂ ਵਾਰੀ ਆ ਗਈ ਜਦੋਂ ਸੱਦ ਪੈ ਗਈ ਫਿਰ ਜਾਣਾ ਹੀ ਜਾਣਾ ਪੈਂਦਾ ਬਾਬਾ ਕਬੀਰ ਜੀ ਇਸੇ ਕਰਕੇ ਕਹਿੰਦੇ ਨੇ ਕਬੀਰ ਇਹੋ ਤਨ ਜਾਏਗਾ ਸਕੋ ਤਲੇ ਹੋ ਬਹੋਰ ਜੇ ਆਪਣੇ ਆਪ ਨੂੰ ਬਚਾਉਣਾ ਚਾਹੁੰਦਾ ਤੇ ਬਚਾਲਾ ਨਹੀਂ ਡੁੱਬ ਜਾਣਾ ਤੇ ਡੁੱਬ ਜਾਵੇਗਾ ਜੇ ਨਾਮ ਨਾ ਜਪਿਆ ਇੱਥੇ 55,000 ਲੱਖ ਵਾਲੇ ਮਾਣ ਕਰਦੇ ਹੋਣਗੇ ਨਹੀਂ ਨਹੀਂ
ਬਾਬਾ ਕਬੀਰ ਜੀ ਕਹਿੰਦੇ ਲੱਖਾਂ ਤੇ ਕਰੋੜਾਂ ਵਾਲੇ, ਹਜ਼ਾਰਾਂ ਦੀ ਤੇ ਗੱਲੇ ਛੱਡੋ ਭਾਈ। ਇੱਥੇ 5000 ਜੇ ਵਿੱਚ ਹੋਵੇ ਬੰਦਾ ਸਿੱਧੇ ਮੂੰਹ ਗੱਲ ਨਹੀਂ ਕਰਦਾ, ਇੰਨਾ ਮਾਣ ਹੁੰਦਾ ਵੀ ਮੇਰੇ ਵਰਗਾ ਕੌਣ ਅੱਜ। ਨਹੀਂ ਨਹੀਂ ਮਹਾਰਾਜ ਕਲੀਅਰ ਕਹਿੰਦੇ ਨੇ, ਨਾਂਗੇ ਪਾਵੋ ਤੇ ਗਏ ਜਿਨਕੇ ਲੱਖ ਕਰੋੜ, ਲੱਖਾਂ ਤੇ ਕਰੋੜਾਂ ਵਾਲੇ ਮਹਾਂਪੁਰਸ਼ ਧਾਰਨਾ ਪੜ੍ਹਦੇ ਸੀ, ਲੱਖਾਂ ਤੇ ਕਰੋੜਾਂ ਵਾਲੇ ਨੰਗੇ ਪੈਰੀ ਜਾਂਦੇ ਵੇਖ ਲੈ ਪਿਆਰੇ, ਲੱਖਾਂ ਤੇ ਲੱਖਾਂ ਤੇ ਕਰੋੜਾਂ ਵਾਲੇ ਨੰਗੇ ਪੈਰੀ ਜਾਂਦੇ ਵੇਖ ਲੈ, ਲੱਖਾਂ ਤੇ ਕਰੋੜਾਂ ਵਾਲੇ ਨੰਗੇ ਪੈਰੀ ਜਾਂਦੇ ਵੇਖ ਲੈ, ਤੇਰੇ ਬਸ ਨਹੀਂ ਤੇ ਕਰੋੜਾਂ ਵਾਲੇ, ਉਹ ਨੰਗੇ ਪੈਰੀ ਜਾਂਦੇ ਵੇਖ ਲੈ, ਉਹ ਲੱਖਾਂ ਤੇ ਕਰੋੜਾਂ ਵਾਲੇ ਕਰੋੜਾਂ ਵਾਲੇ ਨੰਗੇ ਪੈਰੀ ਜਾਂਦੇ ਵੇਖ ਲੈ ਪਿਆਰੇ, ਲੱਖਾਂ ਤੇ ਕਰੋੜਾਂ ਵਾਲੇ ਨੰਗੇ ਪੈਰੀ ਜਾਂਦੇ ਵੇਖ ਲੈ, ਇੱਥੇ ਲੱਖਾਂ ਤੇ ਕਰੋੜਾਂ ਵਾਲੇ ਨੰਗੇ ਪੈਰੀ ਜਾਂਦੇ ਵੇਖ ਲੈ, ਲੱਖਾਂ ਤੇ ਕਰੋੜਾਂ ਵਾਲੇ ਨੰਗੇ ਪੈਰੀ ਜਾਂਦੇ ਵੇਖ ਲੈ, ਪਿਆਰੇ ਲੱਖਾਂ ਤੇ ਕਰੋੜਾਂ ਵਾਲੇ ਨੰਗੇ ਪੈਰੀ ਜਾਂਦੇ ਵੇਖ ਲੈ, ਪਿਆਰੇ ਨੰਗੇ ਪੈਰੀ ਜੀ ਜਾਂਦੇ ਵੇਖ ਲੈ, ਨੰਗੇ ਪੈਰੀ ਜੀ ਪਿਆਰੇ ਜਾਂਦੇ ਵੇਖ ਲੈ, ਨੰਗੇ ਪੈਰੀ ਜੀ ਜਾਂਦੇ ਵੇਖ ਲੈ, ਨੰਗੇ ਪੈਰੀ ਜੀ ਜਾਂਦੇ ਵੇਖ ਲੈ, ਨੰਗੇ ਪੈਰੀ ਜੀ ਜਾਂਦੇ ਵੇਖ ਲੈ, ਉਹ ਨੰਗੇ ਪੈਰੀ ਜੀ ਪਿਆਰੇ ਜਾਂਦੇ ਵੇਖ ਲੈ, ਉਹ ਲੱਖਾਂ ਤੇ ਕਰੋੜਾਂ ਵਾਲੇ ਕਰੋੜਾਂ ਵਾਲੇ ਨੰਗੇ ਪੈਰੀ ਜਾਂਦੇ, ਇੱਥੇ ਲੱਖਾਂ ਤੇ ਕਰੋੜਾਂ ਵਾਲੇ ਨੰਗੇ ਪੈਰੀ ਜਾਂਦੇ ਵੇਖ ਲੈ, ਲੱਖਾਂ ਤੇ ਕਰੋੜਾਂ ਵਾਲੇ ਨੰਗੇ ਪੈਰੀ ਜਾਂਦੇ ਵੇਖ ਲੈ, ਪਿਆਰੇ ਲੱਖਾਂ ਤੇ ਕਰੋੜਾਂ ਵਾਲੇ ਨੰਗੇ ਪੈਰੀ ਜਾਂਦੇ ਵੇਖ ਲੈ, ਲੱਖਾਂ ਤੇ ਕਰੋੜਾਂ ਵਾਲੇ
ਗੁੰਗੇ ਪੈਰੀ ਜਾਂਦੇ ਵੇਖ ਲੈ ਇੱਥੇ ਲੱਖਾਂ ਤੇ ਕਰੋੜਾਂ ਵਾਲੇ ਗੁੰਗੇ ਪੈਰੀ ਜਾਂਦੇ ਵੇਖ ਲੈ ਮਹਾਰਾਜ ਕਹਿੰਦੇ ਨੇ ਨਾਂਗੇ ਪਾਵੋਂ ਤੇ ਗਏ ਜਿਨਕੇ ਲੱਖ ਕਰੋੜ ਲੱਖਾਂ ਦੇ ਕਰੋੜਾਂ ਵਾਲੇ ਮਹਾਰਾਜ ਕਹਿੰਦੇ ਨੰਗੇ ਪੈਰੀ ਤੁਰ ਗਏ ਇਸੇ ਕਰਕੇ ਮਹਾਰਾਜ ਕਹਿੰਦੇ ਕਾਹੇ ਰੇ ਨਰ ਗਰਭ ਕਰਤ ਹੋ ਇੱਥੇ ਮਾੜਾ ਜਿਹਾ ਗੁਣ ਆ ਜੇ ਮੇਰੇ ਵਰਗਾ ਕਹਿੰਦਾ ਮੇਰੇ ਵਰਗਾ ਪਾਠੀ ਨਹੀਂ ਕੋਈ ਆਖੋ ਸਾਧਨਾ ਢਾਡੀ ਕਹਿੰਦਾ ਮੇਰੇ ਵਰਗਾ ਨਹੀਂ ਹੋਣਾ ਕੋਈ ਅਸੀਂ ਗੁਣ ਦਾ ਮਾਣ ਕਰਕੇ ਵਹਿੰਦੇ ਹਾਂ ਪਰ ਗੁਣ ਦਿੱਤਾ ਕਿਹਨੇ ਭੁੱਲ ਗਏ ਆਖੋ ਸਾਧਨਾ ਸ੍ਰੀ ਵਾਹਿਗੁਰੂ ਦਾਤਾ ਦੇਣ ਵਾਲਾ ਦਾਤਾ ਹੁੰਦਾ ਉਸ ਦਾਦਾ ਦਾ ਬਹਾਨਾ ਹੁੰਦਾ ਪਰ ਜਿਹੜਾ ਭੈ ਰੱਖੇ ਮਨ ਵਿੱਚ ਜਿਹੜਾ ਪ੍ਰੇਮ ਰੱਖੇ ਮਨ ਵਿੱਚ ਮਹਾਰਾਜ ਕਹਿੰਦੇ ਕਾਹੇ ਰੇ ਨਰ ਗਰਭ ਕਰਤ ਹੋ ਬਿਨਸ ਜਾਏ ਝੂਠੀ ਦੇਹੀ ਮੇਰੀ ਮੇਰੀ ਕੈਰੋਂ ਕਰਤੇ ਦੁਰਜੋਧਨ ਸੇ ਭਾਈ ਇੱਥੇ ਕੈਰੋਂ ਦੁਰਯੋਧਨ ਦਾ ਜ਼ਿਕਰ ਆਉਂਦਾ ਮੇਰੀ ਮੇਰੀ ਕੈਰੋਂ ਕਰਤੇ ਦੁਰਯੋਧਨ ਸੇ ਭਾਈ ਬਾਰਹ ਯੋਜਨ ਛਤਰ ਚੱਲੇ ਥਾ ਇੱਕ ਯੋਜਨ ਚਾਰ ਕੋਹ ਦਾ ਮੰਨਿਆ ਅੜਤਾਲੀ ਕੋਹ ਤੱਕ ਪਤਾ ਲੱਗਦਾ ਸੀ ਕੋਈ ਰਾਜਾ ਮਹਾਰਾਜਾ ਆਉਂਦਾ ਆਪਾਂ ਕਿਹੜੇ ਬਾਗ ਦੀ ਮੂਲੀ ਆ ਭਾਈ ਜਿਨ੍ਹਾਂ ਦੇ ਸਿਰ ਤੇ ਛਤਰ ਝੁੱਲਦੇ ਸੀ ਬਾਦਸ਼ਾਹੀਆਂ ਦੇ ਮਹਾਰਾਜ ਕਹਿੰਦੇ ਰਾਵਣ ਵਰਗੇ ਤੁਰ ਗਏ ਤੂੰ ਕਿਹਦਾ ਪਾਣੀ ਹਾਰਾ ਭਾਈ ਇਸੇ ਕਰਕੇ ਕਾਹਦਾ ਮਾਣ ਕਰਦਾ ਓਏ ਮਨਾ ਰਹਿਣਾ ਨਹੀਂ ਤੁਰ ਜਾਣਾ ਜਦੋਂ ਸੱਦ ਪੈ ਗਈ ਇਸੇ ਕਰਕੇ ਮਾਣ ਨਾ ਕਰਿਆ ਕਰ ਭਾਵੇਂ ਮਹਿਲਾਂ ਵਿੱਚ ਰਹਿਣ ਵਾਲਾ ਭਾਵੇਂ ਕੁੱਲੀਆਂ ਵਿੱਚ ਬਹਿਣ ਵਾਲਾ ਗਿਆਨੀ ਗੁਰਚਰਨ ਸਿੰਘ ਜੀ ਸੱਦ ਪੈ ਗਈ ਵਾਰੀ ਆ ਗਈ ਜਾਣਾ ਪਿਆ ਨਾ ਮਹਾਰਾਜ ਬਾਣੀ ਵਿੱਚ ਲਿਖਦੇ ਨੇ ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਹੇ ਘੱਲੇ ਆਵੇ ਨਾਨਕਾ ਸੱਦੇ ਉੱਠੀ ਜਾਹੇ ਅਸੀਂ ਮਾਲਕ ਦੇ ਘੱਲੇ ਹੋਏ ਆਏ ਹਾਂ ਫਿਰ ਕਾਹਦਾ ਮਾਣ ਆ ਭਾਈ ਅਸੀਂ ਮਰਜ਼ੀ ਨਾਲ ਆ ਗਏ ਨਹੀਂ ਨਹੀਂ ਮਾਲਕ ਨੇ ਘੱਲਿਆ ਸਾਡਾ ਨੌਕਰ ਘੱਲਿਆ ਬਾਜ਼ਾਰ ਜਾਂਦਾ 5000 ਰੁਪਈਆ ਵੀ ਦਿੰਦੇ ਹੋ ਪਰਚੀ ਬਣਾ ਕੇ ਦਿੰਦੇ ਹੋ ਆਹ ਸੌਦਾ ਲੈ ਆ ਜੇ ਨੌਕਰ ਮਾਣ ਕਰਦਾ ਫਿਰੇ ਬਈ ਮੇਰੇ ਬਿਨਾਂ ਮਾਲਕ ਦਾ ਕੌਣ ਆ ਬਈ ਜੇ ਨੌਕਰ ਮਾਣ ਕਰਦਾ ਫਿਰੇ ਧੀਆਂ ਪੁੱਤਰਾਂ ਨੂੰ ਸਾਰਾ ਕੁਝ ਖਵਾ ਕੇ ਮੁੜਿਆ ਵੇ ਮਾਲਕ ਦਾ ਚੇਤਾ ਹੀ ਭੁੱਲ ਜੇ ਫੇਰ ਮੈਂ ਵਾਰ ਵਾਰ ਆ ਪੰਕਤੀ ਬੋਲਦਾ ਹੁੰਦਾ ਆਪਣੀ ਪ੍ਰਤੀਤ ਆਪ ਹੀ ਹੋਵੇ ਮਹਾਰਾਜ ਬਾਣੀ ਵਿੱਚ ਲਿਖਦੇ ਨੇ ਜੜ ਆਪਣੀ ਆਪ ਉਪਾੜੀ ਜੀਉ ਆਪਣੀਆਂ ਜੜਾਂ ਆਪੇ ਪੁੱਟਦੇ ਹਾਂ ਤੇ ਦੋਸ਼ ਫਿਰ ਦੂਜਿਆਂ ਨੂੰ ਦਿੰਦੇ ਫਿਰਦੇ ਹਾਂ ਉਹਨੇ ਮੇਰਾ ਮਾੜਾ ਕਰਿਆ ਉਹਨੇ ਮੇਰਾ ਆਹ ਨਹੀਂ ਕਰਿਆ ਉਹਨੇ ਮੇਰਾ ਆਹ ਨਹੀਂ ਕਰਿਆ ਨਹੀਂ ਨਹੀਂ ਮਹਾਰਾਜ ਕਹਿੰਦੇ ਆਪਣੀਆਂ ਜੜਾਂ ਆਪੇ ਪੁੱਟਦੇ ਹਾਂ ਅਸੀਂ ਜੜ ਆਪਣੀ ਆਪ ਉਪਾੜੀ ਜੀਉ ਰਹਿਣਾ ਨਹੀਂ ਤੁਰ ਸਭ ਨੇ ਜਾਣਾ ਕਾਹਦਾ ਮਾਣ ਕਰਦੇ ਫਿਰਦੇ ਹਾਂ ਜਿੰਦੇ ਮੇਰੀ ਏ ਜਿੰਦੇ ਮੇਰੀਏ ਮਿੱਟੀ ਦੀ ਢੇਰੀਏ ਤੈਨੂੰ ਕਾਹਦਾ ਮਾਣ ਹੋ ਗਿਆ ਜਿੰਦੇ ਮੇਰੀਏ ਮਿੱਟੀ ਦੀ ਢੇਰੀਏ ਤੈਨੂੰ ਕਾਹਦਾ ਮਾਣ ਹੋ ਗਿਆ ਢੇਰੀਏ
ਤੈਨੂੰ ਕਾਹਦਾ ਮਾਣ ਹੋ ਗਿਆ, ਜਿੰਦੇ ਮੇਰੀਏ ਮਿੱਟੀ ਦੀ ਢੇਰੀਏ ਤੈਨੂੰ ਕਾਹਦਾ ਮਾਣ ਹੋ ਗਿਆ, ਮੇਰੀਏ ਮਿੱਟੀ ਦੀ ਢੇਰੀਏ ਤੈਨੂੰ ਕਾਹਦਾ ਮਾਣ ਹੋ ਗਿਆ, ਜਿੰਦੇ ਮੇਰੀਏ ਮਿੱਟੀ ਦੀ ਢੇਰੀਏ ਤੈਨੂੰ ਕਾਹਦਾ ਮਾਣ ਹੋ ਗਿਆ, ਮੇਰੀਏ ਮਿੱਟੀ ਦੀ ਢੇਰੀਏ ਨੀ ਤੈਨੂੰ ਕਾਹਦਾ ਮਾਣ ਹੋ ਗਿਆ, ਜਿੰਦੇ ਮੇਰੀਏ ਮਿੱਟੀ ਦੀ ਢੇਰੀਏ ਤੈਨੂੰ ਕਾਹਦਾ ਮਾਣ ਹੋ ਗਿਆ, ਜਿੰਦੇ ਮੇਰੀਏ ਮਿੱਟੀ ਦੀ ਢੇਰੀਏ ਤੈਨੂੰ ਕਾਹਦਾ ਮਾਣ ਹੋ ਗਿਆ, ਜਿੰਦੇ ਮੇਰੀਏ ਮਿੱਟੀ ਦੀ ਢੇਰੀਏ ਤੈਨੂੰ ਕਾਹਦਾ ਮਾਣ ਹੋ ਗਿਆ, ਮੇਰੀਏ ਮਿੱਟੀ ਦੀ ਢੇਰੀਏ ਤੈਨੂੰ ਕਾਹਦਾ ਮਾਣ ਹੋ ਗਿਆ, ਜਿੰਦੇ ਮੇਰੀਏ ਮਿੱਟੀ ਦੀ ਤੈਨੂੰ ਕਾਹਦਾ ਮਾਣ ਹੋ ਗਿਆ, ਮੇਰੀਏ ਮਿੱਟੀ ਦੀ ਢੇਰੀਏ ਜਿੰਦੇ ਮੇਰੀਏ ਮਿੱਟੀ ਦੀ ਢੇਰੀਏ ਜਿੰਦੇ ਮੇਰੀਏ ਮਿੱਟੀ ਦੀ ਢੇਰੀਏ ਜਿੰਦੇ ਮੇਰੀਏ ਮਿੱਟੀ ਦੀ ਢੇਰੀਏ ਮੇਰੀਏ ਮਿੱਟੀ ਦੀ ਢੇਰੀਏ ਮੇਰੀਏ ਮਿੱਟੀ ਦੀ ਢੇਰੀਏ ਜਿੰਦੇ ਮੇਰੀਏ ਮਿੱਟੀ ਦੀ ਢੇਰੀਏ ਤੈਨੂੰ ਕਾਹਦਾ ਮਾਣ ਹੋ ਗਿਆ, ਮੇਰੀਏ ਮਿੱਟੀ ਦੀ ਢੇਰੀਏ ਤੈਨੂੰ ਕਾਹਦਾ ਮਾਣ ਹੋ ਗਿਆ, ਮੇਰੀਏ ਮਿੱਟੀ ਦੀ ਢੇਰੀਏ ਤੈਨੂੰ ਕਾਹਦਾ ਮਾਣ ਹੋ ਗਿਆ, ਜਿੰਦੇ ਮੇਰੀਏ ਮਿੱਟੀ ਦੀ ਢੇਰੀਏ ਤੈਨੂੰ ਕਾਹਦਾ ਮਾਣ ਹੋ ਗਿਆ, ਮੇਰੀਏ ਮਿੱਟੀ ਦੀ ਢੇਰੀਏ ਤੈਨੂੰ ਕਾਹਦਾ ਮਾਣ ਹੋ ਮਹਾਰਾਜ ਸਾਡਾ ਮਾਣ ਕੱਢਦੇ ਨੇ ਭਾਈ, ਕਾਹਦਾ ਮਾਣ ਕਰਦਾ, ਜ਼ਮੀਨਾਂ ਕੋਠੀਆਂ ਦਾ ਗੱਡੀਆਂ ਕਾਰਾਂ ਦਾ, ਇਹ ਮਾਲਕ ਦੀਆਂ ਦਾਤਾਂ ਨੇ, ਜਿਹੜੇ ਮਾਲਕ ਨੇ ਦਾਤਾਂ ਦਿੱਤੀਆਂ ਨੇ ਉਹ ਖੋ ਵੀ ਲੈਂਦਾ, ਖੋ ਸਤਨਾਮ ਸਤਨਾਮ, ਦਸ ਵਸਤੂ ਲੈ ਪਾਛੈ ਪਾਵੈ ਏਕ ਵਸਤ ਕਾਰਨ ਬਖੋਟ ਗਵਾਵੈ, ਐਡੇ ਗੁਣ ਮਾਲਕ ਨੇ ਦਿੱਤੇ, ਹੁਣ ਇੱਕ ਔਗਣਾ ਜੇ ਸਾਰੇ ਬੇਕਾਰ ਨੇ, ਇੰਨਾ ਬੰਦਾ ਨਾਮ ਜਪੇ ਇੰਨੀ ਸੇਵਾ ਕਰੇ ਜੇ ਅਖੀਰ ਨੂੰ ਮਾਣ ਕਰਕੇ ਬਹਿ ਜੇ ਫਿਰ ਕਹਾਣੀ ਖਤਮ, ਸਾਰਾ ਦਿਨ ਬੰਦਾ ਮਿਹਨਤ ਕਰੇ ਦਿਹਾੜੀ ਕਰੇ 5,000 ਕਮਾਵੇ ਸ਼ਾਮਾਂ ਨੂੰ ਤੀਲੀ ਲਾ ਲੈਂਦਾ, ਇੱਦਾਂ ਦਾ ਹਾਲ ਜਿਹੜਾ ਬੰਦਾ ਮਾਣ ਕਰਦਾ, ਆਓ ਬਾਣੀ ਸਾਡਾ ਮਾਣ ਕੱਢਦੀ ਹੈ, ਜੇ ਸਾਡਾ ਮਾਣ ਨਿਕਲਦਾ ਨਹੀਂ ਫਿਰ ਬਹੁਤੇ ਵੱਡੇ ਰੋਗੀ ਹਾਂ ਆਪਾਂ, ਜੇ ਦਵਾਈ ਅਸਰ ਨਾ ਕਰੇ ਫਿਰ ਵੱਡੇ ਰੋਗੀ ਹਾਂ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ, ਭਾਈ ਹੇਮੇ ਦੇ ਨਗਰ ਪਹੁੰਚਦੇ ਨੇ, ਸੁਣਿਓ ਖਾਨਪੁਰ ਪਿੰਡ ਪੈਂਦਾ, ਜਦੋਂ ਅੰਮ੍ਰਿਤਸਰ ਸਾਹਿਬ ਤੋਂ ਜਾਂਦੇ ਹੋ ਨਾ ਤਰਨ ਤਾਰਨ ਸਾਹਿਬ ਨੂੰ, ਰਾਹ ਵਿੱਚ ਪਿੰਡ ਪੈਂਦਾ ਖਾਨਪੁਰ, ਛੋਟਾ ਜਿਹਾ ਪਿੰਡ, ਗੁਰੂ ਅਰਜਨ ਦੇਵ ਮਹਾਰਾਜ ਜੀ ਕਾਰ ਸੇਵਾ ਕਰਾਉਣ ਜਾਂਦੇ ਸੀ ਦਰਬਾਰ ਸਾਹਿਬ ਤੋਂ, ਅੰਮ੍ਰਿਤਸਰ ਸਾਹਿਬ ਤੋਂ ਤਰਨ ਤਾਰਨ ਸਾਹਿਬ ਨਿੱਤ ਜਾਣਾ, ਸਾਰਾ ਦਿਨ ਕਾਰ ਸੇਵਾ ਕਰਾਉਣੀ, ਸ਼ਾਮਾਂ ਨੂੰ ਮੁੜ ਕੇ ਆ ਜਾਇਆ ਕਰਨਾ। ਅੱਜ ਗੁਰੂ ਅਰਜਨ ਦੇਵ ਮਹਾਰਾਜ ਜੀ ਜਦੋਂ ਕਾਰ ਸੇਵਾ ਕਰਾ ਕੇ ਸ਼ਾਮਾਂ ਨੂੰ ਮੁੜੇ ਆਉਂਦੇ ਨੇ ਨਾ, ਨਾਲ ਪ੍ਰੇਮ ਵਾਲੇ ਸਿੱਖ ਨੇ, ਬਾਬਾ ਬੁੱਢਾ ਜੀ ਹੋਣੀ, ਭਾਈ ਗੁਰਦਾਸ ਜੀ ਹੋਣੀ, ਭਾਈ ਵਿਧੀਏ ਵਰਗੇ ਪਿਆਰ ਵਾਲੇ, ਜਿਹੜਾ ਪ੍ਰੇਮ ਵਾਲਾ ਹੋਵੇ ਉਹ ਪ੍ਰੇਮ ਨਿਭਾਉਂਦਾ ਹੁੰਦਾ, ਮਾਣ ਕਰਨ ਵਾਲਾ ਉਹ ਨਿਭਾਉਂਦਾ ਨਹੀਂ, ਉਹ ਤੇ ਆਕੜੇ ਹੀ ਕਰਦਾ, ਆਕੜੇ ਹੀ, ਆਹ ਨਹੀਂ ਕੀਤਾ, ਆਹ ਨਹੀਂ ਇੱਦਾਂ ਕੀਤਾ, ਆਹ ਨਹੀਂ ਇੱਦਾਂ ਕੀਤਾ। ਅੱਜ ਸਮਾਂ ਇੱਦਾਂ ਦਾ, ਤੁਹਾਨੂੰ ਸਲਾਹਾਂ ਦੇਣ ਵਾਲੇ 50 ਆ ਜਾਣਗੇ, ਲੱਤਾਂ ਖਿੱਚਣ ਵਾਲੇ 50 ਆ ਜਾਣਗੇ,
ਪ੍ਰੇਮ ਨਿਭਾਉਣ ਵਾਲਾ ਕੋਈ ਬਿਰਲਾ ਹੀ ਆ। ਜਿਹੜਾ ਕਹਿੰਦਾ ਦਸ ਜ਼ਿਆਦਾ ਕਿਵੇਂ ਕਰੀਏ, ਜਿਹੜਾ ਕਹਿੰਦਾ ਦਸ ਕਿਵੇਂ ਕਰੀਏ, ਨਹੀਂ ਤੇ ਸਲਾਹਾਂ ਦੇਣ ਵਾਲੇ ਬਹੁਤੇ ਨੇ, ਮੈਨੂੰ ਮਾਫ਼ ਕਰਿਓ। ਇੱਦਾਂ ਦੀ ਖੇਡ ਵੇਖੀ ਆ ਸੰਸਾਰ ਦੀ, ਮਨ ਦੁਖੀ ਹੋ ਜਾਂਦਾ ਵੀ ਲੋਕਾਂ ਦੇ ਮਨਾਂ 'ਚ ਕੀ ਚੱਲਦਾ, ਕਿੰਨਾ ਲੋਕੀ ਕਪਟ ਕਿੰਨੀ ਮਹਿਲ ਅੰਦਰ ਭਰੀ ਬੈਠੇ ਨੇ, ਕਈਆਂ ਦੇ ਚਿਹਰਿਆਂ ਵੱਲ ਵੇਖਣ ਨੂੰ ਜੀ ਨਹੀਂ ਕਰਦਾ, ਮੈਨੂੰ ਮਾਫ਼ ਕਰਿਓ। ਇੰਨੀ ਖਨਿਆਣਤ ਆਉਂਦੀ ਹੈ ਬਈ ਏਦਾਂ ਵੇਖਣ ਨੂੰ ਸਿੱਖ ਲੱਗਦਾ, ਵੇਖਣ ਨੂੰ ਪਿਆਰਾ ਲੱਗਦਾ, ਅੰਦਰ ਕੀ ਭਰਿਆ ਪਿਆ ਕੂੜਾ, ਅੰਦਰ ਕੋਈ ਆਨੰਦ ਨਹੀਂ, ਕੋਈ ਸਹਿਜ ਨਹੀਂ। ਇਹ ਸਭ ਕਲਯੁੱਗ ਦਾ ਪ੍ਰਭਾਵ ਆ, ਇਹ ਕਲਯੁੱਗ ਦੀ ਨਿਸ਼ਾਨੀ ਆ। ਭਾਗਾਂ ਵਾਲਾ ਤੇ ਸਮਾਧੀ ਲਾ ਕੇ ਵਹਿੰਦਾ, ਭਾਗਾਂ ਵਾਲਾ ਤੇ ਸਤਵਚਨ ਕਹਿੰਦਾ, ਪ੍ਰੇਮ ਵਾਲਾ ਤੇ ਆਗਿਆ ਵਿੱਚ ਵਹਿੰਦਾ, ਪਰ ਜਿਹੜਾ ਮਾਣ ਕਰੀ ਫਿਰਦਾ ਭਾਈ ਉਹ ਕਹਿੰਦਾ ਮੇਰੇ ਵਰਗਾ ਹੈ ਹੀ ਕੋਈ ਨਹੀਂ। ਆਖੋ ਸਤਨਾਮ ਸ੍ਰੀ ਵਾਹ। ਕਈਆਂ ਨੂੰ ਫਿਰ ਲੁਕਣ ਨੂੰ ਥਾਂ ਨਹੀਂ ਮਿਲਦੀ, ਇਹ ਵੀ ਮੈਨੂੰ ਮਾਫ਼ ਕਰਿਓ, ਕਿਉਂਕਿ ਸੱਚ ਸੁਣਨਾ ਵੀ ਔਖਾ ਹੁੰਦਾ, ਸੱਚ ਕਹਿਣਾ ਵੀ ਔਖਾ, ਸੱਚ ਸਹਿਣਾ ਵੀ ਔਖਾ। ਅਰਦਾਸ ਕਰਿਆ ਕਰੋ, ਮਾਲਕਾ ਮੇਰੇ ਤੇ ਕਿਰਪਾ ਕਰੀ, ਮਾਣ ਦਾ ਅਸਰ ਨਾ ਹੋਵੇ, ਕਲਯੁੱਗ ਦਾ ਪ੍ਰਭਾਵ ਨਾ ਪੈ ਜੇ ਮੇਰੇ ਤੇ, ਮੈਂ ਆਪਣਿਆਂ ਤੋਂ ਦੂਰ ਹੋ ਕੇ ਬਹਿ ਜਾ। ਮਾਲਕਾ ਕਿਰਪਾ ਕਰੀ, ਕਿਉਂਕਿ ਜਿਹੜੇ ਆਪਣੇ ਨੇ ਆਪਣੇ ਹੀ ਹੁੰਦੇ ਨੇ, ਬਗਾਨਿਆਂ ਨੇ ਪਾਣੀ ਨਹੀਂ ਪਿਲਾਉਣਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਫਿਰ ਕਾਹਦਾ ਮਾਣ ਆ ਸਾਡੇ ਅੰਦਰ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ, ਜਦੋਂ ਸ਼ਾਮਾਂ ਦਾ ਵੇਲਾ ਲੰਘਦੇ ਲੰਘਦੇ ਖਾਨਪੁਰ ਪਿੰਡ ਵਿੱਚ ਚੌਂਕੜਾ ਲਾ ਕੇ ਸੱਜ ਗਏ ਮਹਾਰਾਜ। ਮਹਾਰਾਜ ਕਹਿੰਦੇ ਭਾਈ ਅੱਜ ਰਹਿਰਾ ਸਾਹਿਬ ਦਾ ਪਾਠ ਇੱਥੇ ਬਹਿ ਕੇ ਕਰਾਂਗੇ, ਸੰਧਿਆ ਟਾਈਮ ਦਾ ਵੇਲਾ, ਰਹਿਰਾਜ ਸਾਹਿਬ ਦੀ ਬਾਣੀ ਇੱਥੇ ਬਹਿ ਕੇ ਪੜਾਂਗੇ। ਰਹਿਰਾਜ ਸਾਹਿਬ ਦੀ ਬਾਣੀ ਇਹ ਰਾਹ ਦੀ ਪੂੰਜੀ ਆ, ਜਿਹੜਾ ਸਿੱਖ ਰਹਿਰਾਜ ਸਾਹਿਬ ਨਹੀਂ ਪੜ੍ਹਦਾ ਉਹਨੂੰ ਸੱਚਖੰਡ ਨਹੀਂ ਮਿਲਦਾ। ਆਖੋ ਸਤਨਾਮ ਸ੍ਰੀ ਵਾਹ। ਇਸੇ ਕਰਕੇ ਰਾਹ ਦੀ ਪੂੰਜੀ ਰਹਿਰਾਜ ਸਾਹਿਬ ਦੀ ਬਾਣੀ। ਭਾਗਾਂ ਵਾਲੇ ਪੜ੍ਹ ਲੈਂਦੇ ਨੇ, ਮਾੜੇ ਕਰਮਾਂ ਵਾਲਿਆਂ ਦਾ ਵੇਲਾ ਹੀ ਲੰਘ ਜਾਂਦਾ। ਐਵੇਂ ਭਾਈ ਉਹ ਕੀ ਕਹਿਣਗੇ ਸਾਡੇ ਅੰਦਰ ਇਹ ਸਿੱਖੀ ਆ, ਇਹ ਬਹਾਨੇ ਨੇ, ਇਹ ਮਨ ਦੀਆਂ ਬੇਈਮਾਨੀਆਂ ਨੇ। ਜਿਹੜਾ ਕਦੇ ਮੱਥਾ ਟੇਕਣ ਨਹੀਂ ਆਉਂਦਾ, ਜਿਹੜਾ ਕਦੇ ਰਮਾਲਾ ਸਾਹਿਬ ਚੁੱਕ ਕੇ ਨਹੀਂ ਬਹਿੰਦਾ, ਇਹ ਮਾੜੇ ਦਿਨਾਂ ਦੀ ਨਿਸ਼ਾਨੀ ਆ। ਮੈਨੂੰ ਮਾਫ਼ ਕਰਿਓ, ਮਾਲਕ ਦਾ ਪ੍ਰੇਮ ਪਾਇਆ ਤੇ ਨਿਭਾਇਆ ਕਰੋ, ਇਹ ਨਿਤਨੇਮ ਆ, ਨਿਤ ਕਰਿਆ ਕਰੋ। ਦਰਸ਼ਨ ਕਰਨੇ ਜੇ ਮਾਲਕ ਚਾਹੁਣ ਤਾਂ ਹੁੰਦੇ ਨੇ, ਨਹੀਂ ਤੇ ਮਹਾਰਾਜ ਕਹਿੰਦੇ ਬਿਨ ਕਰਮਾ ਕਿਛ ਪਾਈਏ ਨਾਹੀਂ, ਜੇ ਬਹੁ ਤੇਰਾ ਧਾਵੈ ਮੰਦ ਭਾਗੀ ਤੇਰੋ ਦਰਸ਼ਨ ਨਾ ਹੈ। ਮਹਾਰਾਜ ਕਹਿੰਦੇ ਮਾੜੇ ਕਰਮਾਂ ਵਾਲਿਆਂ ਨੂੰ ਦਰਸ਼ਨ ਨਹੀਂ ਹੁੰਦੇ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਜਦੋਂ ਟਿਕਾਣਾ ਕੀਤਾ, ਰਹਿਰਾਜ ਸਾਹਿਬ ਦਾ ਜਾਪ ਹੋਇਆ, ਬੈਰਾਗ ਦੀ ਕਥਾ ਵੀ ਕੀਤੀ ਮਹਾਰਾਜ ਨੇ, ਬੈਰਾਗ ਦੇ ਬਚਨ ਵੀ। ਉੱਥੇ ਹਰੀ ਦੇ ਨਾਮ ਦੀਆਂ ਛਾਵਾਂ, ਉੱਥੇ ਹਰੀ ਦੇ ਨਾਮ ਦੀਆਂ ਛਾਵਾਂ, ਜਿੱਥੇ ਤੈਨੂੰ ਧੁੱਪ ਲੱਗਣੀ, ਜਿੱਥੇ ਤੈਨੂੰ ਧੁੱਪ ਲੱਗਣੀ, ਉੱਥੇ ਹਰੀ ਦੇ ਨਾਮ ਦੀਆਂ ਛਾਵਾਂ, ਤੈਨੂੰ ਧੁੱਪ ਲੱਗਣੀ, ਉੱਥੇ ਹਰੀ ਦੇ ਨਾਮ ਦੀਆਂ ਛਾਵਾਂ, ਜਿੱਥੇ ਤੈਨੂੰ ਧੁੱਪ ਲੱਗਣੀ, ਉੱਥੇ ਹਰੀ ਦੇ ਨਾਮ ਦੀਆਂ ਛਾਵਾਂ, ਤੈਨੂੰ ਧੁੱਪ ਲੱਗਣੀ,
ਉੱਤੇ ਹਰੀ ਦੇ ਨਾਮ ਦੀਆਂ ਕਾਲਾਂ, ਜਿੱਥੇ ਤੈਨੂੰ ਧੁੱਪ ਲੱਗਣੀ ਉੱਥੇ ਹਰੀ ਦੇ ਨਾਮ ਦੀਆਂ ਕਾਲਾਂ, ਜਿੱਥੇ ਤੈਨੂੰ ਧੁੱਪ ਲੱਗਣੀ ਉੱਥੇ ਹਰੀ ਦੇ ਨਾਮ ਦੀਆਂ ਛਾਵਾਂ, ਜਿੱਥੇ ਤੈਨੂੰ ਧੁੱਪ ਲੱਗਣੀ ਹਰੀ ਦੇ ਨਾਮ ਦੀਆਂ ਛਾਵਾਂ, ਜਿੱਥੇ ਤੈਨੂੰ ਧੁੱਪ ਲੱਗਣੀ ਉੱਥੇ ਹਰੀ ਦੇ ਨਾਮ ਦੀਆਂ ਛਾਵਾਂ, ਜਿੱਥੇ ਤੈਨੂੰ ਧੁੱਪ ਲੱਗਣੀ ਉੱਥੇ ਹਰੀ ਦੇ ਨਾਮ ਦੀਆਂ ਛਾਵਾਂ, ਤੈਨੂੰ ਧੁੱਪ ਲੱਗਣੀ ਉੱਥੇ ਹਰੀ ਦੇ ਨਾਮ ਦੀਆਂ ਛਾਵਾਂ, ਜਿੱਥੇ ਤੈਨੂੰ ਧੁੱਪ ਲੱਗਣੀ ਉੱਥੇ ਹਰੀ ਦੇ ਨਾਮ ਦੀਆਂ ਥਾਵਾਂ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਜਹ ਮਹਾ ਭਿਆਨ ਦੂਤ ਜਮਦ ਲੈ, ਤਹ ਕੇਵਲ ਨਾਮ ਸੰਗ ਤੇਰੇ ਚੱਲੈ, ਜਹ ਮਹਾ ਭਿਆਨ ਤਬਤ ਬਹੁ ਕਾਮ, ਤਹ ਹਰ ਕੇ ਨਾਮ ਕੀ ਤੁਮ ਉਪਰ ਛਾਮ। ਮਹਾਰਾਜ ਨੇ ਬੈਰਾਗ ਦੀ ਕਥਾ ਕੀਤੀ, ਪੱਲੇ ਬੰਨ ਦਰਗਾਹੀ ਖਰਚਾ, ਬਾਟਾਂ ਦੂਰ ਦੀਆਂ। ਮਹਾਰਾਜ ਕਹਿੰਦੇ ਜੇ ਯਾਤਰਾ ਤੇ ਜਾਂਦੇ ਹੋ, ਜੇ ਦੁਨਿਆਵੀ ਮਾਇਆ ਨਹੀਂ, ਖਜ਼ਾਨਾ ਨਹੀਂ, ਰਾਹ ਵਿੱਚ ਕਿਰਾਇਆ ਵੀ ਲਾਉਣਾ ਹੁੰਦਾ, ਜਲ ਪਾਣੀ ਵੀ ਛਕਣਾ ਹੁੰਦਾ, ਜੇ ਪੱਲੇ ਕੱਖ ਨਹੀਂ, ਫੇਰ ਅਗਲੇ ਰਾਹ ਵਿੱਚ ਲਾ ਜਾਂਦੇ ਨੇ। ਆਖੋ ਸਤਨਾਮ ਸ੍ਰੀ ਵਾਹਿ। ਜਿਹਦੇ ਕੋਲ ਖਜ਼ਾਨਾ ਨਹੀਂ ਨਾਮ ਦਾ, ਉਹ ਸੱਚੀ ਦਰਗਾਹ ਤੱਕ ਨਹੀਂ ਜਾਂਦਾ, ਰਾਹ ਵਿੱਚ ਰਹਿ ਜਾਂਦਾ। ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਬੈਰਾਗ ਦੇ ਬਚਨ ਕੀਤੇ, ਬੈਰਾਗ ਦੀ ਕਥਾ ਕੀਤੀ। ਭਾਈ ਜਦੋਂ ਨੇਤਰ ਖੋਲੇ ਕੀ ਵੇਖਿਆ, ਕਹਿੰਦੇ ਖਾਨਪੁਰ ਪਿੰਡ ਚੋਂ ਇੱਕ ਵੀ ਨਹੀਂ ਆਇਆ। ਆਖੋ ਸਤਨਾਮ ਸ੍ਰੀ ਵਾਹਿ। ਇਹ ਬਾਬਾ ਜੀ ਰਾੜਾ ਸਾਹਿਬ ਵਾਲੇ ਧਾਰਨਾ ਪੜ੍ਹਦੇ ਹੁੰਦੇ ਸੀ, ਭਾਗ ਜਿਨ੍ਹਾਂ ਦੇ ਮਾੜੇ ਭਾਗ ਜਿਨ੍ਹਾਂ ਦੇ ਮਾੜੇ ਦਿੱਤੀ ਵਾਂਗ ਤੋਂ ਨਾ ਜਾਗਦੇ, ਭਾਗ ਜਿਨ੍ਹਾਂ ਦੇ ਮਾੜੇ ਦਿੱਤੀ ਵਾਂਗ ਤੋਂ ਨਾ ਜਾਗਦੇ, ਜਿਨ੍ਹਾਂ ਦੇ ਮਾੜੇ ਦਿੱਤੀ ਵਾਂਗ ਤੋਂ ਨਾ ਜਾਗਦੇ, ਭਾਗ ਜਿਨ੍ਹਾਂ ਦੇ ਮਾੜੇ ਦਿੱਤੀ ਵਾਂਗ ਤੋਂ ਨਾ ਜਾਗਦੇ, ਭਾਗ ਜਿਨ੍ਹਾਂ ਦੇ ਮਾੜੇ ਦਿੱਤੇ ਵਾਂਗ ਤੋਂ ਨਾ ਜਾਗਦੇ, ਭਾਗ ਜਿਨ੍ਹਾਂ ਦੇ ਮਾੜੇ ਦਿੱਤੀ ਵਾਂਗ ਤੋਂ ਨਾ ਜਾਗਦੇ, ਹਾਂ ਭਾਗ ਜਿਨ੍ਹਾਂ ਦੇ ਮਾੜੇ ਦਿੱਤੀ ਵਾਂਗ ਤੋਂ ਨਾ, ਭਾਗ ਜਿਨ੍ਹਾਂ ਦੇ ਮਾੜੇ ਦਿੱਤੀ ਵਾਂਗ ਤੋਂ ਨਾ ਜਾਗਦੇ, ਭਾਗ ਜਿਨ੍ਹਾਂ ਦੇ ਮਾੜੇ ਦਿੱਤੀ ਵਾਂਗ ਤੋਂ ਨਾ ਜਾਗਦੇ, ਭਾਗ ਜਿਨ੍ਹਾਂ ਦੇ ਮਾੜੇ ਦਿੱਤੀ ਵਾਂਗ ਤੋਂ ਨਾ ਜਾਗਦੇ, ਭਾਗ ਜਿਨ੍ਹਾਂ ਦੇ ਮਾੜੇ ਦਿੱਤੀ ਵਾਂਗ ਤੋਂ ਨਾ ਜਾਗਦੇ, ਭਾਗ ਜਿਨ੍ਹਾਂ ਦੇ ਮਾੜੇ ਦਿੱਤੀ ਵਾਂਗ ਤੋਂ ਨਾ ਜਾਗਦੇ, ਜਿਨ੍ਹਾਂ ਦੇ ਮਾੜੇ ਭਾਗ ਹੋਣ ਭਾਈ, ਦਿੱਤੀਆਂ ਬਾਂਗਾਂ ਤੋਂ ਵੀ ਨਹੀਂ ਜਾਗਦੇ ਭਾਈ, ਉਹਨਾਂ ਦੀ ਅੱਖੇ ਨਹੀਂ ਖੁੱਲਦੀ। ਆਖੋ ਸਤਨਾਮ, ਉਹਨਾਂ ਦਾ ਖਿਆਲ ਖਿੜੇ ਰਹਿ ਜਾਂਦਾ, ਮਾੜੇ ਭਾਗਾਂ ਵਾਲੇ। ਭਾਵੇਂ ਕੋਲੇ ਭਾਈ ਜੀ ਆਵਾਜ਼ਾਂ ਦਿੰਦੇ ਨੇ, ਅੰਮ੍ਰਿਤ ਵੇਲਾ ਹੋ ਗਿਆ, ਜਾਗੋ ਜਾਗੋ ਜਾਗੋ, ਤੇ ਮਹਾਰਾਜ ਕਹਿੰਦੇ ਜਾਗੋ ਜਾਗੋ, ਸੁੱਤੇ ਉਹ ਚੱਲਿਆ ਬਣਜਾਰਾ, ਹਾਰ ਜਾਵੇਗਾ ਖਾਲੀ ਰਹਿ ਜਾਏਗਾ। ਭਾਗਾਂ ਵਾਲੇ ਜਾਗਦੇ ਨੇ, ਬਾਕੀ ਲੋਕ ਕੀ ਕਹਿੰਦੇ ਨੇ, ਬਾਬਾ ਜੀ ਆਵਾਜ਼ ਘੱਟ ਕਰੋ,
ਆ ਵੇਲਾ ਤੇ ਸੌਣ ਦਾ ਹੁੰਦਾ, ਆਖੋ ਸਤਨਾਮ ਸ੍ਰੀ ਵਾਹਿਗੁਰੂ। ਜਿਨ੍ਹਾਂ ਦਾ ਭਾਗ ਜਾਗੇ ਉੱਠ ਕੇ ਸਮਾਧੀ ਲਾ ਕੇ ਬਹਿ ਜਾਂਦੇ ਨੇ। ਜੇ ਭਾਗ ਜਾਗੇ ਦੀ ਨਿਸ਼ਾਨੀ ਵੇਖਣੀ ਆ ਨਾ, ਇਹੀ ਆ। ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਬੈਰਾਗ ਦੀ ਕਥਾ, ਬੈਰਾਗ ਦੇ ਬਚਨ ਕਹੇ। ਖਾਨਪੁਰ ਪਿੰਡ ਚੋਂ ਇੱਕ ਵੀ ਨਹੀਂ ਆਇਆ। ਭਾਈ ਵਿਧੀਆ ਗੁਰੂ ਅਰਜਨ ਦੇਵ ਮਹਾਰਾਜ ਨੂੰ ਕਹਿੰਦਾ, ਮਹਾਰਾਜ ਪਿੰਡ ਦੇ ਲੋਕ ਕਿੱਦਾਂ ਦੇ ਨੇ, ਇੱਕ ਵੀ ਨਹੀਂ ਆਇਆ। ਮਹਾਰਾਜ ਕਹਿੰਦੇ, ਭਾਈ ਇਹਨਾਂ ਦੇ ਭਾਗ ਸੁੱਤੇ ਪਏ ਨੇ, ਆਖੋ ਸਤਨਾਮ ਸ੍ਰੀ ਵਾਹਿਗੁਰੂ, ਤਾਂ ਨਹੀਂ ਆਏ। ਭਾਈ ਵਿਧੀਆ ਕਹਿੰਦਾ, ਮਹਾਰਾਜ ਪਿੰਡ ਵੱਲ ਜਾਵਾਂ, ਤੁਹਾਡੇ ਆਉਣ ਬਾਰੇ ਦੱਸਾਂ ਵੀ ਮਹਾਰਾਜ ਆਏ ਨੇ। ਮਹਾਰਾਜ ਕਹਿੰਦੇ, ਭਾਈ ਵਿਧੀਆ ਆਪਾਂ ਲੈਣਾ ਕੀ ਆ, ਭਾਈ ਨਹੀਂ ਕੋਈ ਆਇਆ ਨਾ ਸਹੀ। ਇਹ ਕਹਿੰਦਾ, ਮਹਾਰਾਜ ਜੇ ਲੈਣਾ ਕੁਝ ਨਹੀਂ, ਆਪਾਂ ਇੱਥੇ ਕਾਹਦੇ ਲਈ ਠਹਿਰ ਗਏ, ਆਪਾਂ ਤੇ ਕਦੋਂ ਦੇ ਪਹੁੰਚੇ ਹੁੰਦੇ ਅੰਮ੍ਰਿਤਸਰ ਸਾਹਿਬ। ਮਹਾਰਾਜ ਕਹਿੰਦੇ, ਭਾਈ ਜਿਹਦੇ ਪ੍ਰੇਮ ਕਰਕੇ ਬੈਠੇ ਆ ਉਹ ਪਿੰਡ ਵਿੱਚ ਨਹੀਂ, ਆ ਸੁਣਿਓ, ਉਹ ਜੰਗਲ ਵਿੱਚ ਲੱਕੜਾਂ ਕੱਟਣ ਗਿਆ ਹੋਇਆ। ਮਹਾਰਾਜ ਜਾਣੀ ਜਾਣ ਸਤਿਗੁਰੂ ਕਹਿੰਦੇ, ਲੱਕੜਾਂ ਦੀ ਪੰਡ ਹੋ ਗਈ ਭਾਰੀ, ਚੁੱਕਦਿਆਂ ਆਉਂਦਿਆਂ ਲੇਟ ਹੋ ਗਿਆ, ਸਮਾਂ ਲੱਗ ਗਿਆ। ਮਹਾਰਾਜ ਕਹਿੰਦੇ, ਜੇ ਜਾਣਾ ਪਿੰਡ ਵੱਲ ਨਾ ਜਾ, ਕੱਚੇ ਰਾਹੇ ਵੇਖ ਕੋਈ ਰਾਹੀ ਤੁਰਿਆ ਆਉਂਦਾ, ਲੱਕੜਾਂ ਦੀ ਪੰਡ ਚੁੱਕੀ ਹੋਣੀ ਆ। ਉਹ ਦੂਰ ਤੱਕ ਨਿਗਾਹ ਮਾਰੀ, ਹਾਂ ਮਹਾਰਾਜ। ਮਹਾਰਾਜ ਕਹਿੰਦੇ, ਹਿੰਮਾ ਹੀ ਆ, ਉਹਦਾ ਨਾਮ ਜਾ ਭੱਜ ਕੇ ਦੱਸ ਉਹਨੂੰ, ਛੇਤੀ ਆਵੇ। ਜਦੋਂ ਭਾਈ ਵਿਧੀਆ ਗਿਆ, ਜਾ ਕੇ ਮਿਲਿਆ, ਜੀ ਤੇਰਾ ਨਾਮ ਹਿੰਮਾ? ਕਹਿੰਦੇ ਹਾਂ। ਤੂੰ ਕਿਉਂ ਪੁੱਛਦਾ? ਕਹਿੰਦੇ, ਗੁਰੂ ਅਰਜਨ ਦੇ ਮਹਾਰਾਜ ਤੈਨੂੰ ਸੱਦ ਰਹੇ ਨੇ, ਤੈਨੂੰ ਉਡੀਕ ਰਹੇ ਨੇ। ਭਾਈ ਹੇਮੇ ਨੇ ਲੱਕੜਾਂ ਦੀ ਪੰਡ ਸੁੱਟੀ, ਭੱਜ ਕੇ ਆ ਗਿਆ, ਚਰਨਾਂ ਤੇ ਮੱਥਾ ਟੇਕਿਆ। ਮਹਾਰਾਜ ਕਰੋ ਕਿਰਪਾ, ਮੇਰੇ ਘਰ ਚਰਨ ਪਾ ਦਿਓ, ਆਖੋ ਸਤਨਾਮ ਸ੍ਰੀ ਵਾਹਿ। ਇਹ ਸਾਡੀਆਂ ਅਰਦਾਸਾਂ ਨੇ, ਇਹ ਗਰੀਬ ਨਵਾਜ ਨੇ, ਵੱਡੇ ਪ੍ਰਤਾਪ ਦੇ ਮਾਲਕ ਨੇ। ਇਹ ਸਾਡੇ ਘਰ ਜਦੋਂ ਵੀ ਆਉਣਗੇ, ਭਾਵੇਂ ਦੁੱਖ ਵੇਲੇ ਆ ਜਾਣ, ਭਾਵੇਂ ਸੁੱਖ ਵੇਲੇ ਆ ਜਾਣ, ਇਹ ਜਦੋਂ ਵੀ ਆਉਣਗੇ ਨਾ, ਇਹ ਤਾਰਨ ਲਈ ਆਉਂਦੇ ਨੇ, ਧਰਵਾਸਾ ਦੇਣ ਆਉਂਦੇ ਨੇ। ਵੀ ਰਾਣਾ ਰਾਓ ਨਾ ਕੋ ਰਹੇ ਰੰਗ ਨਾ ਤੁੰਗ ਫਕੀਰ, ਜੇ ਦੁੱਖ ਵੇਲੇ ਆਉਣਗੇ ਤਾਂ ਵੀ ਸਿਰ ਤੇ ਹੱਥ ਰੱਖਦੇ ਨੇ। ਰਾਣਾ ਰਾਓ ਨਾ ਕੋ ਰਹੇ ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਈ ਨਾ ਬੰਦਾ। ਜਿੰਨਾ ਕੁ ਸਮਾਂ ਮਾਲਕ ਨੇ ਲਿਖਿਆ ਹੁੰਦਾ ਨਾ, ਗਿਆਨੀ ਗੁਰਚਰਨ ਸਿੰਘ ਜੀ, ਬੜਾ ਮੇਰਾ ਪਿਆਰ ਰਿਹਾ ਇਹਨਾਂ ਨਾਲ, ਸਾਰੇ ਪਰਿਵਾਰ ਨਾਲ। ਇਹਨਾਂ ਦੇ ਬੱਚੇ 12-13 ਸਾਲ ਮੇਰੇ ਨਾਲ ਸਾਜ ਵਜਾਉਂਦੇ ਰਹੇ ਨੇ। ਇਹਨਾਂ ਨੂੰ ਵੀ ਮੇਰਾ ਖਿਆਲ ਆ ਉਦੋਂ 40 ਸਾਲ ਦੀ ਉਮਰ ਹੋ ਗਈ ਸੀ ਇਹਨਾਂ ਦੀ, ਜਦੋਂ ਪਾਠੀ ਸਿੰਘ ਬਣੇ। ਮੈਂ ਹੀ ਸੰਸਿਆ ਕਰਾਈ, ਆ ਪਾਸੇ ਲਾਇਆ। ਇਹ ਕੋਈ ਕਰਮ ਹੁੰਦਾ ਕਿਸੇ ਜੀਵ ਦਾ ਨਹੀਂ, ਸਮਾਂ ਕਲ ਯੁਗ ਦਾ ਕੋਈ ਕਿਸੇ ਨੂੰ ਸਿਖਾ ਕੇ ਰਾਜੀ ਨਹੀਂ, ਕੋਈ ਸਿੱਖ ਕੇ ਵੀ ਰਾਜੀ ਨਹੀਂ ਤੇ 5 ਪੌੜੀਆਂ ਪੜ੍ਹ ਕੇ ਜਪਜੀ ਸਾਹਿਬ ਦੀਆਂ ਕਹਿਣਗੇ ਮੇਰੇ ਵਰਗਾ ਹੁਣ ਕੌਣ ਆ। ਭਾਈ ਮਾਣ ਵਿੱਚ ਆ ਜਾਂਦਾ, ਪਰ ਮੈਂ ਬੜੀ ਵਾਰੀ ਕਹਿੰਦਾ ਹੁੰਦਾ, ਸਿੱਖ ਤੇ ਸਾਰੀ ਜ਼ਿੰਦਗੀ ਸਿੱਖ ਦਾ ਹੀ ਰਹਿੰਦਾ, ਸਾਰੀ ਜ਼ਿੰਦਗੀ ਤਾਂ ਹੀ ਸਿੱਖ ਕਹਾਉਂਦੇ ਆ।
ਸਾਰੀ ਜ਼ਿੰਦਗੀ ਸਿੱਖੀਏ, ਮਾਣ ਹਾਵੀ ਨਾ ਹੋਵੇ, ਨਿਮਾਣੇ ਹੋ ਕੇ ਰਹੀਏ। ਮਹਾਰਾਜ ਵੱਡੇ ਪ੍ਰਤਾਪ ਦੇ ਮਾਲਕ ਨੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਭਾਈ ਹੇਮਾ ਵੀ ਕਹਿੰਦਾ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ, ਮਹਾਰਾਜ ਮੇਰੇ ਘਰ ਚਰਨ ਪਾਓ, ਮਹਾਰਾਜ ਕਰੋ ਕਿਰਪਾ। ਫਿਰ ਮਹਾਰਾਜ ਗਏ, ਸਰਦਾ ਬਰਦਾ ਆਸਣ ਲਾਇਆ। ਭਾਵੇਂ ਗਰੀਬ ਸੀ ਪਰ ਗਰੀਬ ਦੀ ਭਾਵਨਾ ਬੜੀ ਵੱਡੀ ਹੁੰਦੀ ਹੈ। ਮੈਂ ਵੇਖਿਆ ਕਈਆਂ ਘਰਾਂ ਵਿੱਚ ਖੰਡ ਪਾਠ ਕਰਨ ਜਾਂਦੇ ਰਹੇ ਆ, ਗਰੀਬ ਬੰਦਾ ਤਿੰਨੇ ਦਿਨ ਸੌਂਦਾ ਨਹੀਂ। ਕਈ ਵਾਰੀ ਮਾਇਆ ਧਾਰੀਆਂ ਨੂੰ ਪਤਾ ਹੀ ਨਹੀਂ ਹੁੰਦਾ, ਨੌਕਰ ਚਾਕਰ ਪ੍ਰਸ਼ਾਦਾ ਛਕਾ ਦਿੰਦੇ ਨੇ। ਮਹਿਲਾਂ ਵਾਲਿਆਂ ਨੂੰ ਪਤਾ ਨਹੀਂ ਹੁੰਦਾ ਵੀ ਸਾਡੇ ਘਰ ਮਹਾਰਾਜ ਆਏ ਹੋਏ ਨੇ। ਗਰੀਬ ਦੀ ਭਾਵਨਾ ਵੱਡੀ ਹੁੰਦੀ ਹੈ। ਹੁਣ ਗੁਰੂ ਅਰਜਨ ਦੇਵ ਮਹਾਰਾਜ ਜਦੋਂ ਭਾਈ ਹੇਮੇ ਦੇ ਘਰੇ ਆਏ, ਪ੍ਰਸ਼ਾਦਾ ਪਾਣੀ ਛਕਾਇਆ, ਮਹਾਰਾਜ ਕਹਿੰਦੇ ਮੰਗਣਾ ਕੁਝ ਹੇਮਿਆ? ਇਹ ਕਹਿੰਦਾ ਮਹਾਰਾਜ ਅੱਜ ਦੀ ਰਾਤ ਕਿਰਪਾ ਕਰੋ, ਮੇਰੇ ਘਰ ਆਸਣ ਲਾਓ, ਮਹਾਰਾਜ ਜਾਇਓ ਨਾ ਅੱਜ। ਇਹਨੂੰ ਪ੍ਰੇਮ ਕਹਿੰਦੇ ਨੇ। ਜਦੋਂ ਅਗਲਾ ਕਹਿੰਦਾ ਅੱਜ ਨਹੀਂ ਜਾਣਾ ਕੱਲ ਨੂੰ ਜਾਇਓ, ਅਸੀਂ ਰੱਖਣਾ ਚਾਹੁੰਦੇ ਹਾਂ, ਇਹ ਪ੍ਰੇਮ ਦੀ ਨਿਸ਼ਾਨੀ ਆ। ਭਾਈ ਹੇਮੇ ਦਾ ਕਿਹਾ ਮੰਨ ਕੇ ਫਿਰ ਮਹਾਰਾਜ ਸਿੱਖਾਂ ਨੂੰ ਕਹਿੰਦੇ ਨੇ ਅੱਜ ਇੱਥੇ ਹੀ ਰਵਾਂਗੇ, ਭਾਈ ਇੱਥੇ ਹੀ ਠਹਿਰਾਂਗੇ। ਅੱਧੀ ਰਾਤ ਦਾ ਵੇਲਾ, ਸਿੱਖ ਆਰਾਮ ਬਸ ਹੋ ਗਏ। ਭਾਈ ਹੇਮਾ ਚਰਨ ਘੁੱਟੇ ਗੁਰੂ ਅਰਜਨ ਦੇਵ ਮਹਾਰਾਜ ਦੇ। ਮਹਾਰਾਜ ਵੇਖਦੇ ਨੇ ਚਿਹਰੇ ਵੱਲ, ਏਦਾਂ ਲੱਗਦਾ ਕੁਝ ਮੰਗਣਾ ਚਾਹੁੰਦਾ। ਹੇਮਿਆ ਕੁਝ ਮੰਗਣਾ? ਭਾਈ ਹੇਮਾ ਕਹਿੰਦਾ ਮਾਲਕ ਜੀ, ਅੱਜ ਮੇਰੀਆਂ ਮੰਗਾਂ ਹੀ ਮੁੱਕ ਗਈਆਂ, ਬਸ ਆਹੀ ਮੰਗ ਸੀ ਮੇਰੀ, ਮੇਰਾ ਸਿਰ ਤੇਰੇ ਚਰਨਾਂ ਚ ਹੋਵੇ, ਮੇਰਾ ਸਿਰ ਤੇਰੇ ਚਰਨਾਂ ਚ ਹੋਵੇ, ਜਦੋਂ ਮੇਰੀ ਜਾਨ ਨਿਕਲੇ ਸਿਰ ਤੇਰੇ ਚਰਨਾਂ ਚ ਹੋਵੇ, ਜਦੋਂ ਮੇਰੀ ਜਾਨ ਨਿਕਲੇ ਸਿਰ ਤੇਰੇ ਚਰਨਾਂ ਚ ਹੋਵੇ, ਜਦੋਂ ਮੇਰੀ ਜਾਨ ਨਿਕਲੇ, ਮੇਰਾ ਸਿਰ ਤੇਰੇ ਚਰਨਾਂ ਚ ਹੋਵੇ, ਜਦੋਂ ਮੇਰੀ ਜਾਨ ਨਿਕਲੇ, ਮੇਰਾ ਸਿਰ ਤੇਰੇ ਚਰਨਾਂ ਚ ਹੋਵੇ, ਜਦੋਂ ਮੇਰੀ ਜਾਨ ਨਿਕਲੇ, ਮੇਰਾ ਸਿਰ ਤੇਰੇ ਚਰਨਾਂ ਚ ਹੋਵੇ, ਜਦੋਂ ਮੇਰੀ ਜਾਨ ਨਿਕਲੇ, ਮੇਰਾ ਸਿਰ ਤੇਰੇ ਚਰਨਾਂ ਚ ਹੋਵੇ, ਜਦੋਂ ਮੇਰੀ ਜਾਨ ਨਿਕਲੇ, ਸਿਰ ਤੇਰੇ ਚਰਨਾਂ ਚ ਹੋਵੇ, ਜਦੋਂ ਮੇਰੀ ਜਾਨ ਨਿਕਲੇ, ਮੇਰਾ ਸਿਰ ਤੇਰੇ ਚਰਨਾਂ ਚ ਹੋਵੇ, ਜਦੋਂ ਮੇਰੀ ਜਾਨ ਨਿਕਲੇ, ਮੇਰਾ ਸਿਰ ਤੇਰੇ ਚਰਨਾਂ ਚ ਹੋਵੇ, ਜਦੋਂ ਮੇਰੀ ਜਾਨ ਨਿਕਲੇ, ਸਿਰ ਤੇਰੇ ਚਰਨਾਂ ਚ ਹੋਵੇ, ਜਦੋਂ ਮੇਰੀ ਜਾਨ ਨਿਕਲੇ, ਮੇਰਾ ਸਿਰ ਤੇਰੇ ਚਰਨਾਂ ਚ ਹੋਵੇ, ਜਦੋਂ ਮੇਰੀ ਜਾਨ ਨਿਕਲੇ। ਉਹ ਵੇਲਾ ਆਖਰੀ ਦਾ, ਮਹਾਰਾਜ ਜਦੋਂ ਮੇਰੀ ਜਾਨ ਨਿਕਲੇ, ਮੇਰੀ ਇੱਛਾ ਸੀ ਮੈਨੂੰ ਸਾਹਮਣੇ ਤੇਰੇ ਦਰਸ਼ਨ ਹੋ ਜਾਣ। ਆਪਾਂ ਕੀ ਕਹਿੰਦੇ ਹਾਂ, ਵੱਡੀ ਧੀ ਨੂੰ ਬੁਲਾ ਦਿਓ, ਵੱਡੇ ਮੁੰਡੇ ਨੂੰ ਬੁਲਾ ਦਿਓ, ਮੂੰਹ 'ਚ ਪਾਣੀ ਪਾ ਦੇਵੇ? ਨਹੀਂ, ਪ੍ਰੇਮ ਵਾਲਾ ਕਹਿੰਦਾ ਮੈਨੂੰ ਜਪਜੀ ਸਾਹਿਬ ਸੁਣਾ ਦਿਓ, ਆਖੋ ਸਤਨਾਮ। ਇਹ ਹੈ ਪ੍ਰੇਮ। ਭਾਈ ਹੇਮਾ ਕਹਿੰਦਾ ਮਹਾਰਾਜ ਅੱਜ ਮੇਰੀ ਆਖਰੀ ਮੰਗ ਸੀ ਸਾਹਮਣੇ ਤੇਰੇ ਦਰਸ਼ਨ ਹੋਣ, ਉਹ ਆਖਰੀ ਮੰਗ ਪੂਰੀ ਹੋ ਗਈ। ਬਸ ਜਾਂਦੀ ਵਾਰੀ 2:30 ਵਜੇ ਨੇ ਰਾਤ ਦੇ ਚਰਨਾਂ ਤੇ ਮੱਥਾ ਟੇਕਿਆ, ਮਹਾਰਾਜ ਅੱਜ ਸਦਾ ਜੀ ਪ੍ਰੇਮ ਵਾਲਾ ਆ ਗਿਆ,
ਸੱਦੇ ਤੇ ਸਾਰਿਆਂ ਨੂੰ ਆਉਂਦੇ ਨੇ, ਬੰਦਗੀ ਵਾਲੇ ਨੂੰ ਪਤਾ ਲੱਗ ਜਾਂਦਾ ਵੀ ਸੱਦਾ ਆ ਗਿਆ। ਬਾਕੀ ਦੁਨੀਆਂ ਦਾ ਮਰਨਾ ਕਿਆ ਜਾਣਾ, ਕਿ ਮਰੇਂਗੇ ਕੈਸਾ ਮਰਨਾ ਮਰਨਾ ਹੋਏ। ਪਰ ਜਿਹੜਾ ਨਾਮੀ ਆ ਨਾ, ਜਿਹੜਾ ਭਿੱਜਿਆ ਹੋਵੇ ਨਾਮ ਵਿੱਚ, ਉਹਨੂੰ ਪਤਾ ਲੱਗ ਜਾਂਦਾ ਵੀ ਅੰਤ ਵੇਲਾ ਨੇੜੇ ਆ ਗਿਆ। ਵੇਖਿਓ ਕਈ ਪ੍ਰੇਮ ਵਾਲੇ ਇੱਦਾਂ ਇਸ਼ਾਰੇ ਕਰਨ ਲੱਗ ਪੈਂਦੇ ਨੇ, ਲੈ ਵੀ ਇਹਨਾਂ ਦਿਨਾਂ ਵਿੱਚ ਜਾਵਾਂਗੇ, ਲੈ ਵੀ ਇਹਨਾਂ ਦਿਨਾਂ ਵਿੱਚ ਆਏ ਸੀ, ਇਹਨਾਂ ਦਿਨਾਂ ਵਿੱਚ ਜਾਵਾਂਗੇ। ਬੰਦਗੀ ਵਾਲਿਆਂ ਨੂੰ 6 ਮਹੀਨੇ ਪਹਿਲਾਂ ਪਤਾ ਲੱਗ ਜਾਂਦਾ, ਸਵਾਸਾਂ ਦੀ ਗੰਢਾ ਢਿੱਲੀ ਪੈ ਜਾਂਦੀ ਹੈ, ਫਿਰ ਸਮਾਧੀ ਵਿੱਚ ਬਹਿਣ ਦਾ ਓਨਾ ਆਨੰਦੇ ਨਹੀਂ ਆਉਂਦਾ ਹੁੰਦਾ। ਭਾਈ ਹੇਮਾ ਬੰਦਗੀ ਵਾਲੀ ਰੂਹ ਸੀ, ਜਾਂਦੀ ਵਾਰੀ ਚਰਨਾਂ ਤੇ ਮੱਥਾ ਟੇਕਿਆ, ਅੱਜ ਸੱਦਾ ਜੀ ਪ੍ਰੇਮ ਵਾਲਾ ਆ ਗਿਆ, ਭੁੱਲਾਂ ਕਰਿਓ ਮਾਫ ਮੇਰੀ, ਚਰਨਾਂ ਤੇ ਮੱਥਾ ਟੇਕਿਆ, ਜਾਨ ਨਿਕਲ ਗਈ ਆਖੋ ਸਤਨਾਮ ਸ੍ਰੀ ਵਾਹ। ਮਹਾਰਾਜ ਕਹਿੰਦੇ ਰੋਇਓ ਨਾ ਭਾਈ ਕੋਈ, ਇਹ ਗੁਰਮੁਖ ਰੂਹਾਂ ਨੇ ਜਿਨ੍ਹਾਂ ਨੇ ਨਾਮ ਜਪਿਆ ਹੁੰਦਾ, ਜਿਨ੍ਹਾਂ ਨੇ ਬੰਦਗੀ ਕੀਤੀ ਹੋਵੇ। ਹਮ ਆਦਮੀ ਹਾਂ ਇੱਕਦਮੀ, ਇੱਕਦਮ ਦੇ ਆਦਮੀ ਹਾਂ, ਜੇ ਦਮ ਆ ਗਿਆ ਤਾਂ ਆਦਮੀ, ਜੇ ਦਮ ਨਾ ਆਇਆ ਫਿਰ ਮਿੱਟੀ ਦੀ ਢੇਰੀ, ਆਖੋ ਸਤਨਾਮ ਸ੍ਰੀ ਵਾਹ। ਇਸ ਜਿੰਦੜੀ ਦਾ ਕੀ ਪਰਵਾਸਾ, ਜਿਵੇਂ ਪਾਣੀ ਵਿੱਚ ਪਤਾਸਾ, ਪਤਾਸਾ ਪਾਣੀ ਚ ਪਾ ਦਿਓ ਘੁਲ ਜਾਂਦਾ ਪਾਣੀ ਵਿੱਚ, ਪਤਾਸਾ ਪਾਣੀ ਵਿੱਚ ਘੁਲ ਜਾਂਦਾ, ਉਹਦੀ ਹੋਂਦ ਨਹੀਂ ਮਿਟਦੀ, ਪਾਣੀ ਵੀ ਮਿੱਠਾ ਹੋ ਜਾਂਦਾ, ਆਖੋ ਸਤਨਾਮ ਸ੍ਰੀ ਵਾਹ। ਇਸੇ ਕਰਕੇ ਜਿਹੜੇ ਸਾਡੇ ਮਾਂ ਪਿਓ ਨੇ ਪ੍ਰੇਮ ਵਾਲੇ ਜਾਂਦੇ ਨਹੀਂ ਹੁੰਦੇ ਕਿਤੇ, ਇਹ ਸਰੀਰ ਕਰਕੇ ਉਹਲਾ ਹੁੰਦਾ, ਆਪਣੇ ਪਿਆਰਿਆਂ ਤੋਂ ਕਦੇ ਨਹੀਂ ਕੋਈ ਦੂਰ ਜਾਂਦਾ ਹੁੰਦਾ, ਧੀਆਂ ਪੁੱਤਰਾਂ ਦਾ ਪਲ ਦਾ ਵਸਾ ਨਹੀਂ ਖਾਂਦੇ, ਛੱਡ ਕੇ ਤੁਰ ਜਾਂਗੇ ਨਹੀਂ, ਮਰ ਕੇ ਵੀ ਪ੍ਰੇਮ ਨਿਭਾਉਂਦੇ ਨੇ ਮਾਂ ਪਿਓ। ਇਹ ਪ੍ਰੇਮ ਹੁੰਦਾ, ਇਹ ਸਰੀਰ ਕਰਕੇ ਉਹਲਾ, ਬਸ ਇਸ ਜਿੰਦੜੀ ਦਾ ਕੀ ਪਰਵਾਸਾ, ਜਿਵੇਂ ਪਾਣੀ ਵਿੱਚ ਪਤਾਸਾ, ਅੱਗ ਦਾ ਮਹਿਲ ਹਵਾ ਦੀਆਂ ਨੀਹਾਂ, ਅੱਗ ਦਾ ਮਹਿਲ ਹਵਾ ਦੇ ਸਹਾਰੇ ਖੜਾ, ਨਾ ਏ ਤੋਲਾ ਨਾ ਏ ਮਸਾ, ਦੁਨੀਆਂ ਬਣੀਆਂ ਖੇਲ ਤਮਾਸ਼ਾ, ਦੁਨੀਆਂ ਬਣੀਆਂ ਖੇਲ ਤਮਾਸ਼ਾ, ਇੱਕ ਦਰ ਰੋਣਾ ਇੱਕ ਦਰ ਹਾਸਾ, ਮੌਤ ਬਣੀ ਜਿਹੜੀ ਮੌਤ ਬਣੀ ਆ ਨਾ, ਇਹ ਸਾਡੇ ਜੀਵਨ ਨੂੰ ਖਾਣ ਵਾਸਤੇ ਬਣੀ ਆ। ਮੌਤ ਬਣੀ ਜਿੰਦੜੀ ਨੂੰ ਖਾਣੀ, ਇਹ ਜਿੰਦੜੀ ਐ ਹੜ੍ਹ ਦਾ ਪਾਣੀ, ਆਹ ਜਿਹੜਾ ਸਰੀਰ ਆ ਸਾਡੀ ਜਿੰਦ, ਇਹ ਹੜ੍ਹ ਦੇ ਪਾਣੀ ਵਾਂਗੂ, ਹੜ੍ਹ ਦਾ ਪਾਣੀ ਲੱਖਾਂ ਬੰਨੇ ਮੰਨ ਲਓ ਸਾਰੇ ਬੰਨੇ ਭੰਨ ਕੇ ਲੰਘ ਜਾਂਦਾ, ਇਹ ਜਿੰਦੜੀ ਹੈ ਹੜ੍ਹ ਦਾ ਪਾਣੀ, ਇੱਥੇ ਬੈਠ ਕਿਸੇ ਨਹੀਂ ਰਹਿਣਾ, ਮੱਲਣਾ ਹੋਰ ਟਿਕਾਣਾ ਹੋ, ਦੁਨੀਆਂ ਬਣੀ ਮੁਸਾਫਰ ਖਾਨਾ,
ਜੋ ਆਇਆ ਤਿਸ ਜਾਣਾ ਹੋ। ਤੁਰ ਸਭ ਨੇ ਜਾਣਾ ਪਰ ਮੈਂ ਕਹਿੰਦਾ ਜਿਉਂਦੇ ਜੀ ਬਾਣੀ ਦੀਆਂ ਮੋਹਰਾਂ ਲੱਗ ਜਾਣ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ ਸੱਚੀ ਦਰਗਹਿ ਜਾਏ ਸੱਚਾ ਪਿੜ। ਜਿਹੜੇ ਗੁਰਮੁਖ ਨੇ ਆਪਣੇ ਜੀਵਨ ਦੀ ਬਾਜੀ ਜਿੱਤ ਕੇ ਜਾਂਦੇ ਨੇ, ਮਨਮੁੱਖ ਆਪਣੇ ਜੀਵਨ ਦੀ ਬਾਜੀ ਹਾਰ ਕੇ ਜਾਂਦੇ ਨੇ। ਆਓ ਆਪਾਂ ਜੇ ਆਇਆ ਰਹਿਣਾ ਕਿਸੇ ਨੇ ਵੀ ਨਹੀਂ। ਗਿਆਨੀ ਗੁਰਚਰਨ ਸਿੰਘ ਜੀ ਫਾਨੀ ਸੰਸਾਰ ਨੂੰ ਸਦਾ ਲਈ ਅਲਵਿਦਾ ਕਹਿ ਕੇ ਤੁਰ ਗਏ। ਤੁਰ ਸਭ ਨੇ ਜਾਣਾ, ਇਹ ਬਿਮਾਰੀਆਂ ਠਮਾਰੀਆਂ ਇਹਦੇ ਬਹਾਨਾ ਹੀ ਹੁੰਦਾ। ਬਸ ਕਹਾਂ ਵਿਸਾਸਾ ਇਸ ਭਾਂਡੇ ਕਾ, ਮਹਾਰਾਜ ਕਹਿੰਦੇ ਸਾਡੀਆਂ ਛਾਲਾਂ ਹੀ ਨੇ। ਆਸਾ ਜੀ ਦੀ ਵਾਰ ਦਾ ਗਿਆਨ, ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ। ਚਾਰ ਕੁ ਮਹੀਨੇ ਪਹਿਲਾਂ ਵਧੀਆ ਸਿਹਤ ਹੋ ਗਈ ਸੀ ਇਹਨਾਂ ਦੀ। ਦੁੱਧ ਲੈਣ ਜਾਇਆ ਕਰਨ ਇੱਕ ਵਾਰੀ ਮੈਂ ਖੜਾ ਕੇ ਪੁੱਛਿਆ, ਮੈਂ ਕਿਹਾ ਬਾਈ ਜੀ ਕਿਵੇਂ ਹੋ, ਇੰਨੀ ਗੱਲ ਹੋਈ ਮਾੜੀ ਜੀ। ਮੈਨੂੰ ਕਹਿੰਦੇ ਬਾਬਾ ਜੀ ਗੱਡੀ ਵਾਲਾ ਕੰਮ ਆ, ਕਹਿੰਦੇ ਤੇਲ ਪਾ ਲੈਂਦੇ ਹਾਂ ਚਲਾ ਲੈਂਦੇ ਹਾਂ, ਤੇਲ ਮੁੱਕ ਜਾਏ ਖੜ ਜਾਂਦੀ ਹੈ। ਕਹਿੰਦੇ ਦਵਾਈ ਖਾ ਲੈਂਦਾ ਠੀਕ ਰਹਿੰਦਾ, ਨਹੀਂ ਫਿਰ ਔਖਾ ਹੋ ਜਾਂਦਾ। ਕਹਿਣ ਦਾ ਭਾਵ ਜਿਵੇਂ ਗੱਡੀ ਤੇਲ 'ਤੇ ਚੱਲਦੀ ਆ, ਕਹਿੰਦੇ ਮੈਂ ਦਵਾਈ 'ਤੇ ਚੱਲ ਦਿੰਦਾ। ਇਹ ਬਹਾਨੇ ਨੇ, ਅਖੀਰ ਨੂੰ ਹੋਣਾ ਉਹੀ ਆ ਜੋ ਮਾਲਕ ਨੂੰ ਪਾਉਂਦਾ। ਬਸ ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ। ਆਓ ਮੈਂ ਆਪਾਂ ਸਾਰੇ ਬੇਨਤੀ ਕਰੀਏ, ਵਿਛੜੀ ਆਤਮਾ ਨੂੰ ਮਹਾਰਾਜ ਚਰਨਾਂ ਵਿੱਚ ਨਿਵਾਸ ਬਖਸ਼ਿਸ਼ ਕਰਨ, ਸਾਨੂੰ ਸਾਰਿਆਂ ਨੂੰ ਭਾਣਾ ਮਿੱਠਾ ਕਰਕੇ ਮੰਨਣ ਦਾ ਬਲ ਬਖਸ਼ਿਸ਼ ਕਰਨ। ਆਪਾਂ ਜੇ ਆਉਂਦੇ ਹਾਂ, ਮੈਂ ਹਮੇਸ਼ਾ ਬੇਨਤੀ ਕਰਦਾ ਹੁੰਦਾ, ਗਿਆਨ ਲੈਣ ਆਉਂਦੇ ਹਾਂ। ਬਸ ਜਿਹੜੇ ਰਾਹੇ ਰਾਹੀ ਜਾਂਦੇ, ਜਿਹੜੇ ਰਾਹੇ ਰਾਹੀ ਜਾਂਦੇ, ਇੱਕ ਦਿਨ ਤੈਂ ਵੀ ਤੁਰ ਜਾਣਾ। ਜਿਹੜੇ ਰਾਹੇ ਰਾਹੀ ਜਾਂਦੇ, ਇੱਕ ਦਿਨ ਤੈਂ ਵੀ ਤੁਰ ਜਾਣਾ। ਜਿਹੜੇ ਰਾਹੇ ਰਾਹੀ ਜਾਂਦੇ, ਦਿਨ ਤੈਂ ਵੀ ਤੁਰ ਜਾਣਾ। ਜਿਹੜੇ ਰਾਹੇ ਰਾਹੀ ਜਾਂਦੇ, ਇੱਕ ਦਿਨ ਤੈਂ ਵੀ ਤੁਰ ਜਾਣਾ। ਜਿਹੜੇ ਰਾਹੇ ਰਾਹੀ ਜਾਂਦੇ, ਇੱਕ ਦਿਨ ਤੈਂ ਵੀ ਤੁਰ ਜਾਣਾ। ਹਾਂ ਜਿਹੜੇ ਰਾਹੇ ਰਾਹੀ ਜਾਂਦੇ, ਇੱਕ ਦਿਨ ਤੈਂ ਵੀ ਤੁਰ ਜਾਣਾ। ਜਿਹੜੇ ਰਾਹੇ ਰਾਹੀ ਜਾਂਦੇ, ਇੱਕ ਦਿਨ ਤੈਂ ਵੀ ਤੁਰ ਜਾਣਾ। ਜਿਹੜੇ ਰਾਹੇ ਰਾਹੀ ਜਾਂਦੇ, ਇੱਕ ਦਿਨ ਤੈਂ ਵੀ ਤੁਰ ਜਾਣਾ। ਜਿਹੜੇ ਰਾਹੇ ਰਾਹੀ ਜਾਂਦੇ, ਇੱਕ ਦਿਨ ਤੈਂ ਵੀ ਤੁਰ ਜਾਣਾ। ਜਿਹੜੇ ਰਾਹੇ ਰਾਹੀ ਜਾਂਦੇ, ਇੱਕ ਦਿਨ ਤੈਂ ਵੀ ਤੁਰ ਜਾਣਾ। ਜਿਹੜੇ ਰਾਹੇ ਰਾਹੀ ਜਾਂਦੇ, ਇੱਕ ਦਿਨ ਤੈਂ ਵੀ ਤੁਰ ਜਾਣਾ। ਜਿਹੜੇ ਰਾਹੇ ਰਾਹੀ ਜਾਂਦੇ, ਇੱਕ ਦਿਨ ਤੈਂ ਵੀ ਤੁਰ ਜਾਣਾ। ਮਨਾਵੇ ਤੈਂ ਵੀ ਤੁਰ ਜਾਣਾ, ਤੈਂ ਵੀ ਤੁਰ ਜਾਣਾ, ਇੱਕ ਦਿਨ ਤੈਂ ਵੀ ਤੁਰ ਜਾਣਾ। ਤੈਂ ਵੀ ਤੁਰ ਜਾਣਾ, ਮਨਾਵੇ ਤੈਂ ਵੀ ਤੁਰ ਜਾਣਾ।
ਤੈਂ ਵੀ ਤੁਰ ਜਾਣਾ, ਇੱਕ ਦਿਨ ਤੈਂ ਵੀ ਤੁਰ ਜਾਣਾ, ਤੈਂ ਵੀ ਤੁਰ ਜਾਣਾ ਮਨਾਵੇ, ਤੈਂ ਵੀ ਤੁਰ ਜਾਣਾ, ਤੈਂ ਵੀ ਤੁਰ ਜਾਣਾ ਮਨਾਵੇ, ਤੈਂ ਵੀ ਤੁਰ ਜਾਣਾ, ਕਿਹੜੇ ਰਾਹੇ ਰਾਹੀ ਜਾਂਦੇ ਇੱਕ ਦਿਨ ਤੈਂ ਵੀ ਤੁਰ ਜਾਣਾ, ਜਿਹੜੇ ਰਾਹੇ ਰਾਹੀ ਜਾਂਦੇ ਇੱਕ ਦਿਨ ਤੈਂ ਵੀ ਤੁਰ ਜਾਣਾ, ਜਿਹੜੇ ਰਾਹੇ ਰਾਹੀ ਜਾਂਦੇ ਇੱਕ ਦਿਨ ਤੈਂ ਵੀ ਤੁਰ ਜਾਣਾ, ਉਹ ਜਿਹੜੇ ਰਾਹੇ ਰਾਹੀ ਜਾਂਦੇ ਇੱਕ ਦਿਨ ਤੈਂ ਵੀ ਤੁਰ ਜਾਣਾ, ਜਿਹੜੇ ਰਾਹੇ ਬੋਲੋ ਜੀ ਰਾਹੇ ਰਾਹੀ ਜਾਂਦੇ ਇੱਕ ਦਿਨ ਤੈਂ ਵੀ ਤੁਰ ਜਾਣਾ। ਮਹਾਰਾਜ ਕਹਿੰਦੇ ਸੰਗ ਚੱਲਤ ਹੈ ਹਮ ਵੀ ਚੱਲਣਾ, ਸੰਗੀ ਤੁਰ ਗਏ ਆਪਾਂ ਵੀ ਰਹਿਣਾ ਨੀ, ਆਖੋ ਸਦਨਾ ਫਰੀਦਾ ਦਰਿਆਵੇ ਕੰਨੇ ਬਗਲਾ ਬੈਠਾ ਖੇਲ ਕਰੇ। ਆ ਗੱਲਾਂ ਤੇ ਚਿੱਤ ਚੇਤੇ ਵੀ ਨਹੀਂ ਹੁੰਦੀਆਂ ਸਾਡੇ। ਮੈਂ ਵੇਖਦਾ ਜਦੋਂ ਇਹਨਾਂ ਦਾ ਬੇਟਾ ਬਾਹਰੋਂ ਆਇਆ, ਕੀ ਪਤਾ ਸੀ ਵੀ ਇੱਦਾਂ ਜਾਵਾਂਗੇ ਘਰੇ। ਮਨ ਵਿੱਚ ਹੁੰਦਾ ਭੱਜ ਕੇ ਬਾਪੂ ਦੇ ਪੈਰ ਪੈਰੀ ਹੱਥ ਲਾਵਾਂਗੇ, ਘੁੱਟ ਕੇ ਗੱਲ ਬੱਕੜੀ ਪਾ ਕੇ ਮਿਲਾਂਗੇ, ਪਰ ਜੋ ਮਨ ਚਿੱਤ ਨਾ ਚੇਤੇ ਸਨ ਸੋ ਗੱਲ ਹੀ ਰੱਬ। ਜਿਹੜੀਆਂ ਚਿੱਤ ਚੇਤੇ ਵੀ ਨਹੀਂ ਹੁੰਦੀਆਂ ਰੱਬ ਉਹ ਗੱਲਾਂ ਕਰ ਜਾਂਦਾ ਭਾਈ। ਪਰ ਇਹ ਕਹਿਣਾ ਚਾਹੁੰਦਾ ਇਹ ਮਾਲਕ ਦਾ ਹੁਕਮ ਆ, ਜਿਹੜਾ ਮਾਲਕ ਦਾ ਭਾਣਾ ਮੰਨੇ ਉਹ ਸੇਵਾਦਾਰ। ਗੁਰਮੁਖ ਤੇਰਾ ਭਾਣਾ ਭਾਵੇ ਮਾਲਕਾ, ਆਪੇ ਹਰ ਇੱਕ ਰੰਗ ਹੈ ਆਪੇ ਬਹੁਰੰਗੀ, ਜੋ ਤਿਸ ਭਾਵੇ ਨਾਨਕਾ ਸਾਈ ਗੱਲ ਚੰਗੀ। ਆਓ ਆਪਾਂ ਮਾਲਕ ਜੀ ਦੇ ਚਰਨਾਂ ਵਿੱਚ ਆਇਆ। ਅੰਤਮ ਅਰਦਾਸ ਗਿਆਨੀ ਗੁਰਚਰਨ ਸਿੰਘ ਜੀ, ਬੜਾ ਸੋਹਣਾ ਉਹਨਾਂ ਨੇ ਗੁਰੂ ਦੇ ਪਿਆਰ ਵਿੱਚ ਜੀਵਨ ਲੰਘਾਇਆ। ਬਾਣੀ ਪੜ੍ਹਦੇ ਸੀ, ਪਾਠੀ ਸਿੰਘ ਸੀ, ਘਰ ਵਿੱਚ ਸਿੱਖੀ ਆਈ ਬਹਾਨਾ ਬਣ ਜਾਂਦਾ। ਜਿੰਨਾ ਚਿਰ ਜਗ ਤੇ ਰਹਿਣਾ ਗੁਰਮੁਖ ਬਣ ਕੇ ਰਹਿ। ਸੰਤ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲਿਆਂ ਦੇ ਵਚਨ ਨੇ ਓਏ ਪਿਆਰਿਆ, ਜਿੰਨਾ ਚਿਰ ਜਗ ਤੇ ਰਹਿਣਾ ਗੁਰਮੁਖ ਬਣ ਕੇ ਰਹਿ, ਜਦੋਂ ਦੁਨੀਆ ਚੋਂ ਜਾਵੇ ਤਾਂ ਵੀ ਗੁਰਮੁਖ ਬਣ ਕੇ ਜਾਵੇ, ਆਖੋ ਸਤਨਾਮ। ਮਹਾਰਾਜ ਇਸੇ ਕਰਕੇ ਕਹਿੰਦੇ ਨੇ ਆਪਣਾ ਜਨਮ ਹਾਰ ਕੇ ਨਾ ਜਾਈ, ਆਪਣੇ ਜੀਵਨ ਦੀ ਬਾਜੀ ਜਿੱਤ ਕੇ ਜਾਈ। ਪਰ ਸਾਡਾ ਹਾਲ ਕੀ ਆ, ਆਪਾਂ ਕਹਿੰਦੇ ਹਾਂ ਬਾਬਿਆ ਤੈਨੂੰ ਕੀ ਪਤਾ ਜੱਗ ਮਿੱਠਾ ਅੱਗੇ ਕੀ ਨੇ ਡਿੱਠਾ। ਨਹੀਂ ਭਾਈ, ਜੇ ਬਾਬਾ ਈਸ਼ਰ ਸਿੰਘ ਜੀ ਨੇ 50 ਸਾਲ ਕੀਰਤਨ ਕੀਤਾ ਰਾੜਾ ਸਾਹਿਬ ਵਾਲਿਆਂ ਨੇ, ਉਹਨਾਂ ਦਾ ਇੱਕ ਵੀ ਵਚਨ ਆਪਣਾ ਨਹੀਂ, ਜਿਹੜਾ ਬਾਣੀ ਦਾ ਗਿਆਨ ਆ ਉਹੀ ਸਾਡੇ ਪੱਲੇ ਪਾਉਂਦੇ ਨੇ, ਆਖੋ ਸਤਨਾਮ। ਜੇ ਬਾਬਾ ਜੀ ਧਾਰਨਾ ਪੜ੍ਹਦੇ ਸੀ ਜਦੋਂ ਧਰਮ ਰਾਜੇ ਨੇ ਲੇਖਾ ਮੰਗਿਆ, ਫੇਰ ਕੀ ਜਵਾਬ ਦੇਵੇਗਾ। ਇਹ ਬਾਬਾ ਜੀ ਦੇ ਬਚਨ ਸੀ ਨਹੀਂ, ਇਹ ਬਾਣੀ ਦੀ ਕਥਾ ਸੀ, ਇਹ ਬਾਣੀ ਦੇ ਅਰਥ ਨੇ। ਗਿਆਨੀ ਮੋਹਨ ਸਿੰਘ ਜੀ ਆਜ਼ਾਦ ਲਿਖਾਰੀ ਹੋਏ ਨੇ ਰਾੜਾ ਸਾਹਿਬ ਦੇ, ਜਿਹੜੇ ਸੰਤ ਮਹਾਰਾਜ ਦੇ ਵੇਲੇ ਹੋਏ ਨੇ। ਉਹ ਜਿੱਥੇ ਖੜਾ ਕੇ ਉਹਨਾਂ ਦੇ ਸੰਗੀਆਂ ਨੂੰ ਵੇਖਿਓ, ਇਹ ਨੋਟ ਕਰਿਓ। ਅੱਜ ਕੱਲ੍ਹ ਤੇ ਡਾਂਗਾਂ ਖੜਕ ਜਾਂਦੀਆਂ ਨੇ ਭਾਈ, ਮੇਰੇ ਪੱਗ ਬੰਨੋ ਮੇਰੇ ਪੱਗ ਬੰਨੋ। ਨਹੀਂ ਨਹੀਂ, ਬਾਬਾ ਈਸ਼ਰ ਸਿੰਘ ਨੇ ਜਿੱਥੇ ਖੜਾਇਆ ਸਾਰੀ ਜ਼ਿੰਦਗੀ ਉੱਥੇ ਖੜ ਗਏ। ਬਾਬਾ ਸ਼੍ਰੀਮਾਨ ਜੀ ਲੰਗਰ ਵਿੱਚ ਉੱਥੇ ਹੀ ਸਾਰਾ ਜੀਵਨ ਉੱਥੇ ਲਾਇਆ। ਬਾਬਾ ਹਜੂਰਾ ਸਿੰਘ ਜੀ ਡਰਾਈਵਰ, ਸਾਰੀ ਜ਼ਿੰਦਗੀ ਡਰਾਈਵਰ ਕਰਕੇ ਜਾਣਦੀ ਰਹੀ ਸੰਗਤ।
ਬਾਬਾ ਮਹਿੰਦਰ ਸਿੰਘ ਜੀ ਜਰਗ ਵਾਲੇ ਜਥੇਦਾਰ ਬਣੇ, ਸਾਰੀ ਜ਼ਿੰਦਗੀ ਜਥੇਦਾਰ ਕਹਾਏ। ਬਾਬਾ ਤੇਜਾ ਸਿੰਘ ਜੀ ਭੋਰਾ ਸਾਹਿਬ ਵਿੱਚ, ਉਹ ਬਾਬਾ ਭੋਰਾ ਸਾਹਿਬ ਵਾਲੇ ਕਹਿੰਦੇ ਰਹੇ ਉਹਨਾਂ ਨੂੰ ਸਾਰੀ ਜ਼ਿੰਦਗੀ। ਜਿੱਥੇ ਖੜਾ ਗਏ ਸੰਤ ਮਹਾਰਾਜ ਉੱਥੇ ਸਾਰੀ ਜ਼ਿੰਦਗੀ ਨਿਭਾਈ। ਇਹਨੂੰ ਪ੍ਰੇਮ ਕਹਿੰਦੇ ਨੇ, ਪ੍ਰੇਮ। ਜਿਉਂ ਬੁਲਾਵੇ ਤਿਉਂ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ, ਜਹ ਬੈਸਾਲੇ ਤਹ ਬੈਸਾ ਸੁਆਮੀ, ਜਹ ਭੇਜੇ ਤਹ ਜਾਉ। ਐ ਮਾਲਕ, ਜਿੱਥੇ ਤੂੰ ਬਿਠਾ ਦਿੰਦਾ ਉੱਥੇ ਬਹਿ ਜਾਂਦਾ, ਜਿੱਥੇ ਤੂੰ ਭੇਜੇ ਉੱਥੇ ਚਲਿਆ ਜਾਂਦਾ। ਮੈਂ ਤੇ ਤੇਰਾ ਬੁਲਾਇਆ ਬੋਲਦਾ, ਮੇਰੇ ਆਪਣੇ ਬੋਲ ਨਹੀਂ। ਆਖੋ ਸਤਨਾਮ। ਬਾਬਾ ਮੂਰਖ ਹਾਂ ਨਾਵੇਂ ਵੱਲ ਜਾਉ, ਜੈਸੀ ਆਗਿਆ ਕਿੰਨੀ ਠਾਕੁਰ, ਤਿਸਦੇ ਮੁੱਖ ਨਹੀਂ ਮੋਰਿਓ। ਮੈਂ ਤੇ ਤੇਰੀ ਆਗਿਆ ਸਤ ਕਰਕੇ ਮੰਨਣੀ ਆ। ਜਿਹੜਾ ਆਗਿਆ ਸਤ ਕਰਕੇ ਮੰਨਦਾ ਨਾ, ਉਹ ਦੁਖੀ ਨਹੀਂ ਹੁੰਦਾ। ਹਾਂ, ਦੋ ਚਾਰ ਮਿੰਟਾਂ ਲਈ ਹੋਏਗਾ। ਜਿਵੇਂ ਆਪਾਂ ਝਾੜੂ ਨਹੀਂ ਮਾਰਦੇ, ਝਾੜੂ ਸਾਰਾ ਕੂੜਾ ਕੋਨੇ ਇਕੱਠਾ ਹੋ ਜਾਂਦਾ ਇੱਕ ਗੁੰਜੇ, ਉਹ ਦੋ ਚਾਰ ਮਿੰਟਾਂ ਵਿੱਚ ਸਾਰਾ ਕੂੜਾ ਇੱਕ ਕੋਨੇ 'ਚ ਇਕੱਠਾ ਕਰ ਲੈਂਦਾ ਝਾੜੂ। ਜਿਹੜੇ ਗੁਰਮੁਖ ਨੇ ਉਹ ਦੋ ਚਾਰ ਮਿੰਟਾਂ ਲਈ ਦੁਖੀ ਹੋਣਗੇ, ਅੱਖਾਂ 'ਚੋਂ ਹੰਝੂ ਆਉਣਗੇ, ਪਰ ਦੋ ਮਿੰਟਾਂ ਬਾਅਦ ਫਿਰ ਨੋਰਮਲ ਹੋ ਜਾਂਦੇ। ਠੀਕ ਆ, ਵਿਛੋੜਾ ਪੈਂਦਾ ਤੁਰ ਸਭ ਨੇ ਜਾਣਾ, ਪਰ ਮਹਾਰਾਜ ਕਹਿੰਦੇ ਭਾਣਾ ਮਿੱਠਾ ਕਰਕੇ ਮੰਨਿਆ ਕਰ। ਜਿਹੜਾ ਭਾਣਾ ਮੰਨੇ ਉਹ ਸੇਵਕ, ਜਿਹੜਾ ਲਾਮੇ ਦਿੰਦਾ ਉਹ ਸੇਵਾਦਾਰ ਨਹੀਂ ਹੁੰਦਾ। ਆਓ, ਤੁਰ ਸਭ ਨੇ ਜਾਣਾ, ਮਹਾਰਾਜ ਕਿਰਪਾ ਕਰ ਦੇਣ, ਸਾਰੇ ਪਰਿਵਾਰ ਦੇ ਸਿਰ 'ਤੇ ਮੇਰਾ ਭਰਿਆ ਹੱਥ ਰੱਖਣ, ਆਪਣਾ ਬਣਾ ਕੇ ਰੱਖਣ, ਦਰ ਕਰਦੀ ਸੇਵਾ, ਦਰ ਕਰਦਾ ਪ੍ਰੇਮ ਝੋਲੀ ਪਾਉਂਦੇ ਰਹਿਣ। ਮਹਾਰਾਜ ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਜਿਹੜੇ ਗੁਰਮੁਖ ਨੇ ਆਪਣੇ ਜੀਵਨ ਦੀ ਬਾਜੀ ਜਿੱਤ ਜਾਂਦੇ ਨੇ, ਲਾਹਾ ਲੈ ਗਏ। ਪੜਿਓ ਧਾਰਨਾ ਫਿਰ ਆਨੰਦ ਸਾਹਿਬ ਪੜੀਏ। ਗੁਰਮੁਖ ਲਾਹਾ ਲੈ ਗਏ, ਲਾਹਾ ਲੈ ਗਏ, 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 ਗੁਰਮੁਖ ਲਾਹਾ ਲੈ ਗਏ। ਮਨਮੁਖ ਚੱਲੇ ਮੂਲ ਗਵਾਏ, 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 ਮਨਮੁਖ ਚੱਲੇ ਮੂਲ ਗਵਾਏ। ਪਿਆਰੇ ਲਾਹਾ ਲੈ ਗਏ, ਗੁਰਮੁਖ ਲਾਹਾ ਲੈ ਗਏ, ਲਾਹਾ ਲੈ ਗਏ ਜੀ, ਗੁਰਮੁਖ ਲਾਹਾ ਲੈ ਗਏ। ਬੋਲੋ, ਲਾਹਾ ਲੈ ਗਏ, ਗੁਰਮੁਖ ਲਾਹਾ ਲੈ ਗਏ, ਲਾਹਾ ਲੈ ਗਏ, ਗੁਰਮੁਖ ਲਾਹਾ ਲੈ ਗਏ, ਲਾਹਾ ਲੈ ਗਏ, ਗੁਰਮੁਖ ਲਾਹਾ ਲੈ
ਗਏ, ਗੁਰਮੁਖ ਲਾਹਾ ਲੈ ਗਏ। ਮਹਾਰਾਜ ਕਹਿੰਦੇ ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ। ਜੀ ਉਹ ਗੁਰਮੁਖ ਲਾਹਾ ਲੈਂਦੇ ਨੇ ਨਾਮ ਦਾ, ਪ੍ਰੇਮ ਦਾ, ਸੇਵਾ ਦਾ, ਬਾਣੀ ਦਾ। ਗੁਰਮੁਖ ਲਾਹਾ ਖੱਟ ਕੇ ਜਾਂਦੇ ਨੇ, ਮਨਮੁਖ ਆਪਣੇ ਜੀਵਨ ਦੀ ਬਾਜੀ ਹਾਰ ਕੇ ਜਾਂਦੇ ਨੇ। ਇਸੇ ਕਰਕੇ ਆਓ ਅਸੀਂ ਯਤਨ ਕਰੀਏ ਵੀ ਗੁਰਮੁਖ ਬਣ ਕੇ ਰਹੀਏ ਭਾਈ, ਮਨਮੁਖ ਨਾ ਬਣੀਏ। ਇਹਨਾਂ ਦੇ ਤਿੰਨੇ ਪੁੱਤਰਾਂ 'ਤੇ ਬੜੀ ਕਿਰਪਾ ਸਿੱਖੀ ਮਾਲਕ ਨੇ ਬਖਸ਼ੀ ਹੋਈ ਹੈ। ਦਰ ਕਰਦਾ ਪ੍ਰੇਮ ਮਾਲਕ, ਝੋਲੀ ਪਾਉਣ ਆਪਣਾ ਬਣਾ ਕੇ ਰੱਖਣ। ਇਹ ਸੁੱਖ ਦੁੱਖ ਦੋਨੋਂ ਕੱਪੜੇ ਪਹਿਰੇ ਜਾਏ ਮਨੁੱਖ, ਸੁੱਖ ਤੇ ਦੁੱਖ ਇਹਦੇ ਕੱਪੜਿਆਂ ਵਰਗੇ ਨੇ। ਸਵੇਰੇ ਜਿਹੜਾ ਸੂਟ ਪਾਉਂਦੇ ਹਾਂ ਸ਼ਾਮਾਂ ਨੂੰ ਲਾ ਦਿੰਦੇ ਹਾਂ। ਗੁਰਮੁਖਾਂ ਲਈ ਸੁੱਖ ਤੇ ਦੁੱਖ ਇਹ ਕੱਪੜਿਆਂ ਵਾਂਗੂ ਨੇ। ਆਓ ਮਹਾਰਾਜ ਸਾਰੇ ਪਰਿਵਾਰ ਦੇ ਸਿਰ 'ਤੇ ਮੇਰਾ ਭਰਿਆ ਹੱਥ ਰੱਖਣ, ਭਾਣਾ ਮਿੱਠਾ ਕਰਕੇ ਮੰਨਣ ਦਾ ਬਲ ਬਖਸ਼ਿਸ਼ ਕਰਨ। ਹੋਈਆਂ ਤਮਾਮ ਭੁੱਲਾਂ ਦੀ ਖਿਮਾ, ਸਮੇਂ ਵਿੱਚੋਂ ਸਮਾਂ ਕੱਢ ਕੇ ਹਾਜ਼ਰੀ ਭਰੀ ਹੈ। ਆਓ ਹੁਣ ਸਾਰੇ ਆਨੰਦ ਸਾਹਿਬ ਦੀ ਬਾਣੀ, ਸਾਰੇ ਕਿਰਪਾ ਕਰਿਓ, ਕੋਈ ਵੀ ਵਾਂਝਾ ਨਾ ਰਵੇ ਭਾਈ। ਰਾਮ ਕਲੀ ਮਹੱਲਾ ਤੀਜਾ, ਆਨੰਦ ਇੱਕੋ ਅੰਕਾਰ ਸਤਿਗੁਰ ਪ੍ਰਸ਼ਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਮਨ ਵਧੀਆਂ ਗਾਇਆ, ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਗਾਵੋ ਹਰੀ ਕੇਰਾ, ਮਨ ਜਿਨੇ ਬਸਾਇਆ। ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲ, ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਣਾ। ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉਂ ਮਨੋ ਵਸਾਰੇ। ਕਹਿ ਨਾਨਕ ਮਨ ਮੇਰੇ ਦਰ ਹੋ ਹਰ ਨਾਲੇ। ਸਾਚੇ ਸਾਹਿਬ ਕਿਆ ਨਾਹੀ ਕਰਤੇ ਰਹਿ, ਕਰਤਾ ਤੇਰੇ ਸਭ ਕਿਛ ਹੈ ਜਿਸ ਦੇ ਸੋ ਪਾਵੇ। ਸਿਫਤ ਸਲਾਹ ਤੇਰੀ ਨਾਮ ਮਨ ਬਸਾਵੇ। ਨਾਮ ਜਿਨ ਕੇ ਮਨ ਵਸਿਆ, ਬਾਜੇ ਸ਼ਬਦ ਕਨੇਰੇ। ਹੈ ਨਾਨਕ ਸੱਚੇ ਸਾਹਿਬ ਕਰਤੇ ਰਹਿ ਸਾਚਾ ਨਾਮ ਮੇਰਾ ਆਧਾਰੋ। ਸੱਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ। ਹਰ ਸਾਤ ਸੁਖ ਮਨ ਆਏ ਵਸਿਆ, ਜਿਨ ਪਿਛਾ ਸਭ ਭਜਾਇਆ। ਸਦਾ ਕੁਰਬਾਨ ਕੀਤਾ ਗੁਰ ਵਿਟਹੋ, ਜਿਸ ਦੀਆਂ ਏ ਵਡਿਆਈਆਂ। ਹੈ ਨਾਨਕ ਸੁਣੋ ਸੰਤ ਸਭ ਤਰੋ ਪਿਆਰੋ ਸਦਾ।
ਨਾਮ ਮੇਰਾ ਆਧਾਰੋ ਬਾਜੇ ਪੰਜ ਸ਼ਬਦ ਤਿਤ ਕਰ ਸੁਭਾਗੈ ਕਰ ਸੁਭਾਗੈ ਸ਼ਬਦ ਬਾਜੇ ਕਲਾ ਜਿਤ ਕਰ ਤਾਰਿਆ ਪੰਜ ਦੂਤ ਤੁਦ ਵਸ ਕੀਤੇ ਕਾਲ ਕੰਟਕ ਮਾਰਿਆ ਹਰ ਕਰਮ ਪਾਇਆ ਤੁਦ ਜਿਨ ਕਉ ਸੇ ਨਾਮ ਹਰਿ ਕਹਿਲਾਜੀ ਕਹਿ ਨਾਨਕ ਤੈ ਸੁਖ ਹੁਆ ਤਿਤ ਘਰ ਅਨਹਦ ਵਾਜੇ ਆਨੰਦ ਸੁਣੋ ਵਡ ਭਾਗਿਓ ਸਕਲ ਮਨੋਰਥ ਪੂਰੇ ਪਾਰ ਬ੍ਰਹਮ ਪ੍ਰਭ ਪਾਇਆ ਤਰੇ ਸਗਲ ਵਿਸੂਰੇ ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ ਸੰਤ ਸਾਜਨ ਪਏ ਸਰਸੇ ਪੂਰੇ ਗੁਰਤੇ ਜਾਣੀ ਸੁਣਤੇ ਪੁਨੀਤ ਕਹਤੇ ਪਵਿੱਤ ਸਤ ਗੁਰ ਰਹਿਆ ਪਰ ਪੂਰੇ ਬਿਨਵੰਤ ਨਾਨਕ ਗੁਰ ਚਰਨ ਲਾਗੇ ਬਾਜੇ ਅਨਹਦ ਤੁਰੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਰਾਤ ਹੋਏ ਦਾਈ ਦਾਇਆ ਚਿਲੇ ਸਗਲੇ ਜਾਗੂ ਚੰਗਿਆਈਆਂ ਬੁਨਿਆਈਆਂ ਵਾਚੇ ਧਰਮ ਹਦੂਰ ਧਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿੰਨੀ ਨਾਮ ਤੇ ਆਇਆ ਗਏ ਮਸਕਤ ਕਾਲ ਨਾਨਕ ਤੇ ਮੁਕੇ ਉਜਲੇ ਕੀਤੀ ਛੁੱਟੀ ਨਾਲ ਜਿੰਨੀ ਨਾਮ ਤੇ ਆਇਆ ਗਏ ਮਸਕਤ ਕਾਲ ਨਾਨਕ ਤੇ ਮੁਕੇ ਉਜਲੇ ਕੀਤੀ ਛੁੱਟੀ ਨਾਲ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫਤਿਹ ਤੂੰ ਠਾਕੁਰ ਤੁਮ ਪੈ ਅਰਦਾਸ ਪਿੰਡ ਤੇਰੀ ਰਾਸ ਤੁਮ ਮਾਤ ਪਿਤਾ।